वाहेगुरु जी का खालसा, वाहेगुरु जी की फतेह। गुरु प्यारिओ, इस वक्त आपां कुंडली बार्डर दिल्ली तो तुहाडे नाल लाइव विचारां करन वास्ते हाजिर होए हां। आप जी नूं पता ही है जिवें कि 26 नवंबर तो लैके लगातार हुण तक इत्थे जिहड़ा अणमिथे समें लई समुचियां भारत दीआं जथेबंदियां वल्लों जिहड़ा इत्थे धरना दित्ता गया सी, पंजाब ते पंजाब तो बाद हरियाणा लगभग सारियां स्टेटां दे किसान वीर इस धरने दे विच शमूलियत कर रहे हैं, तो बड़ा भरवां हंगारा मिल रहा है। तुहाडे नाल अज इस करके असी लाइव होना जरूरी समझिया है कि जिहड़ियां अफवाहां इस धरने बारे बाहर उड़ रही ने उन्हां तों बचण दी सानूं जरूरत है, क्योंकि बहुत वीर अपने घरां च बैठे रजाइयां च बैठे नाले मोखली खाई जांदे ने, ते नाले लिख के पोस्टां ते पब्लिक नूं गुमराह कर रहे हैं। असी इत्थे लगातार 26 तरीक तो लैके हुण तक साडी गुरमत ज्ञान मिशन काल दी समुची टीम लगातार असी 8-10 जाने इत्थे उदों तो हाजिर हाँ। जो कोई तुहानू सोशल मीडिया ते विखाया जा रहा वास्तव च ओह नहीं है, बिल्कुल घबराउण दी लोड़ नहीं। अजे तक बहुत जापते विच सब कुछ चढ़दी कला च है। जिहड़ियां आगू जथेबंदियां ने, किसान जथेबंदियां ने, अजे तक बहुत सोहणे तरीके नाल प्रोग्राम उलीक रहियां ने। गुमराह होने तो जे माड़ा मोड़ कोई थिड़कदा है तो उन्हूं नाल उस वेले ही समझाउण दी कोशिश की जा रही है। ठीक है, कुछ कई बार भरम भुलेखे होंदे ने, विचारधारक मतभेद सारिया विच होंदे ने, सियासी लोगों भी होंदे ने, धार्मिक लोगों च भी है। जिवें आपां इत्थे वेखीए तो धार्मिक तौर पर बड़े लोगों के आपस में मतभेद होंदे ने, हैगे ने, आपां नूं पता ही है। संप्रदावां दे आपस में जिहड़े तत् गुरमत की गल करन वाले आ उन्हां दे नाल आपस में उन्हां दे विचार नहीं रलदे, पर फिर भी सारे कुछ वखरेवें भुला के आपसी मतभेद भुला के इत्थे इकट्ठे होए हैं कि मुद्दा साडा सारिआं दा सांझा है। जिवें 12 मिसलां दी जे आपां गल करदे उन्हां दी आपस विच नहीं बनदी, पर जदों उह दुश्मन नाल जिटदे ने उदों इकट्ठे हो जांदे ने, बाद विच उह अपने मतभेद बैठ के दूर कर लैंदे ने, उह साइड ते कर लैंदे ने। जे असीं उन्हां तों कुछ सीखण दी कोशिश करिए तो इस वक्त सानूं भी सारे शिकवे गिले साइड ते रख के इस वक्त सानूं साडा जो मुद्दा साडा जिहड़ा टारगेट इह होणा चाहीदा कि जो इस वक्त केंद्र सरकार ने जिहड़े 3 आर्डीनेंस जिहड़े पास कीते सी, गल इत्थे नहीं निबड़नी है, तो अगे गल है भी साडी होण दी गल है। जे अज तुहानूं सब तो पहली गल ते भी सानूं माण होना चाहिए इस गल ते कि जिन्हें भी अमीर घराने ने जिन्हां विच अंदानी अंबानी उन्हां दे नाम आउंदे ने, वेखो जे आपां MSP की गल करते हैं तो हरियाणा पंजाब ये दो स्टेटा विच ये जो बंद हुई है, तो उस तो बाद जे आपां वेखीए तो उस तो पहला दूजिया स्टेटा विच ये MSP जिहड़ी आ ओह खत्म हो चुकी है। ये दो स्टेटा सी पहला जदों पंजाब नूं हत्थ पाया, तो तुसीं वेखो उस वेले ही मतलब अखां च अखां पा गल की है पंजाब के किसानां ने, क्योंकि वेखो गुरती मिली आ गुरु पातशाह जी ने, बहुत सोहना जिहड़ा सानूं ये असूल बख्शिश किया है, बाणी की विचार दिती है जिहड़ी करतारपुर साहब तो खेती का, क्योंकि खेती जिहड़ी आ ओह कल्ली साडा बिजनेस नहीं है, व्यापार नहीं है, एक साडा विरसा भी है, विरासत भी आ। ते जिहड़े पंजाब तों लैके इत्थों तक नौजवान सारे आए ने, इहनां दे पिछे जे आपां वेखीए ते गुरु नानक साहिब जी की विचारधारा काम करती है, बाबा बंदा सिंह बहादुर गुरु गोबिंद सिंह साहिब सच्चे पातशाह उन्हां दी स्पिरिट जिहड़ी साडे खून विच है, जिहड़े साडे जीन्स विच वा, ਉਹ ਕਿਤੇ ਨਾ ਕਿਤੇ ਸਾਡੇ ਨੌਜਵਾਨਾਂ ਦੇ ਅੰਦਰ ਉੱਭਰ ਕੇ ਸਾਹਮਣੇ ਆ ਰਹੀ ਹੈ। ਤੋ ਜਜ਼ਬਾ ਤੁਸੀਂ ਵੇਖੋ, ਭਾਵੇਂ ਅਸੀਂ ਕਾਮਰੇਡਾਂ ਦੀਆਂ ਸਟੇਜਾਂ ਕਹਿ ਰਹੇ ਹਾਂ, ਇੱਥੇ ਹਰ ਸਪੀਚ ਫਤਿਹ ਤੋਂ ਆਰੰਭ ਹੋ ਰਹੀ ਹੈ, ਭਾਵੇਂ ਠੀਕ ਕਿ ਇਹਨੂੰ ਪ੍ਰੋਬਲਮ ਵੀ ਹੁੰਦੀ ਹੈ, ਸਾਨੂੰ ਪਤਾ ਸਾਰਾ ਇੱਥੇ ਇੱਥੇ ਬੈਠੇ ਦੇਖ ਰਹੇ ਹਾਂ ਕਿ ਕਿਹਦੀ ਕਿਹਦੇ ਨਾਲ ਵਿਚਾਰ ਨਹੀਂ ਚੱਲਦੇ, ਪਰ ਫਿਰ ਵੀ ਉਹ ਫਤਿਹ ਤੋਂ ਆਰੰਭ ਹੁੰਦੀ ਹੈ। ਜਕਾਰੇ ਛੱਡੇ ਜਾ ਰਹੇ ਨੇ, ਗੁਰੂ ਸਾਹਿਬ ਦੀ ਗੱਲ ਹੋ ਰਹੀ ਹੈ, ਗੁਰੂ ਸਾਹਿਬ ਦੀ ਵਿਚਾਰਧਾਰਾ ਦੀ ਗੱਲ ਹੋ ਰਹੀ ਹੈ, ਕਿਉਂਕਿ ਸਾਡਾ ਟਾਰਗੇਟ ਸਾਡਾ ਮੁੱਦਾ ਕੀ ਹੈ। ਪਹਿਲਾਂ ਇਹ ਵੇਖੋ ਜੇ ਆਪਾਂ ਗੱਲ ਮੋਦੀ ਦੀ ਕਰਦੇ ਹਾਂ, ਤਾਂ ਜੇ ਵੇਖੀਏ ਉਹ PM ਨਹੀਂ ਹੈ ਇਸ ਵਕਤ, ਉਹ ਕੀ ਹੈ ਜਦੋਂ ਆਪਾਂ ਇਹ ਵੇਖੀਏ ਕਿ ਉਹ ਇਸ ਵਕਤ ਸਿਰਫ ਅਮੀਰ ਘਰਾਣਿਆਂ ਦਾ ਨੌਕਰ ਹੈ, ਅੰਦਾਨੀਆਂ ਬਾਨੀਆਂ ਤਾਂ ਸਿਰਫ ਇੱਕ ਵੇਟਰ ਤੋਂ ਵੱਧ ਕੇ ਉਹਦੀ ਕੋਈ ਹੈਸੀਅਤ ਨਹੀਂ ਹੈ। ਜਿੰਨੀਆਂ ਲਾਹਣਤਾਂ ਮੇਰੇ ਖਿਆਲ 'ਚ ਇਸ
प्रधानमंत्री को पईआं। मैनूं लगदा वी जिंदगी विच दुनिया के अंदर मैनूं लगदा किसे नूं इन्नियां लाणतां नहीं पईआं होणियां। इहो जिहे भद्दे तों भद्दे बोल बाहरलियां कंट्रियां 'च वी जिहड़े राष्ट्रपति आ, हुण अमेरिका 'च है, उत्थों दे राष्ट्रपति का भी विरोध हुंदा है, बाकियां कंट्रियां दे विच वी विरोध हुंदे ने, पर इह सिरा क्यों? क्योंकि जो धक्का हो रहा, क्योंकि सिर्फ वो अमीर घराणे का नौकर बन के बाकी सारे वर्गों को खत्म कर रहे हैं। जिहड़े हुण घर बैठे, देखो हुण जो इत्थे जदों पंजाब तो चल के आपां इत्थे आए हाँ, तुसीं वेखो सब तो वड्डी गल आ कि इत्थे दिल्ली दे बहुत परिवार आ रहे हैं, जिहड़े आण के भी कहिंदे भी साडियां जमीनां नहीं हैगियां, पर वो लफ्ज़ बड़ा किड्डा प्यारा वी जमीन नहीं हैगी पर जमीर तो हैगी है ना, जमीन नहीं है पर जमीर हैगी है। तो ये जंग सारिआं दी सांझी है। देखो कल इत्थे एक शॉप ते गए थे, उत्थे एक मैं उस वीर नूं कहा, हिंदू वीर सी, मैं बड़े प्यार नाल गल कीती, मैं कहा तुहानूं की लगता भी जिहड़े पंजाब तो पंजाबी वीर आए ने भी ये शायद अपनी जंग लड़ रहे हैं? मैं कहा नहीं, जे तुहानूं जे तुसीं ध्यान नाल वेखोगे ते जे अज ना ना आपां खड़े होए तां तुहाडियां निक्कियां मोटियां दुकानां लभणियां नहीं, अगलिआं वड्डे वड्डे मॉल खड़े कर देणे ने, वो तो सारा कुछ उन्हां दे हत्थ देण नूं करदा है। ते इह पहली स्टेट है पूरे देश में जिहड़ी अखां चखां पा के अपने हक्कां प्रति अज सचेत होई आ। क्यों? वेखो पहलां नहीं बोले, भावें नोटबंदी की गल आई आ, पहलां किन्ने किन्ना कुछ होया, पर अज पहली वारी जे पंजाब विच एडा वड्डा अंदोलन होया, एडी वड्डी पूरे पूरे पंजाब विच किन्ने महीने लगातार टोल प्लाजे बंद रहे, सारिआं नूं पता, साढ़े नौजवान वीरां ने एक एक जाने ने टोल प्लाजा बंद करता, किड्डी कमाल की गल है। रिलायंस के पंपां दे उत्ते साढ़े एक एक वीर, मैं नकोदर दे एरिया जाके कई वारी वेख्या सी, एक नौजवान ही बैठा तो पेट्रोल पंप बंद है, किन्नियां जाणियां ने जियो दियां जिहड़ियां सिमां ने उह कोट कराईआं ने। मतलब एक इहनूं लहर सिरजणी पैणी है, अमीर घराणियां नूं सोचण लई मजबूर करना पैणा भी तुसीं इन्ना धक्का नहीं कर सकदे। नाले इस वक्त जंग साडी तलवारां दी, इस वक्त जंग आ, सानूं जागना पैणा है, सानूं जिद्दां जिस नीति नाल दुश्मन लड़दा उस नीति नूं समझण दी लोड़ है सानूं। तो सिर्फ तुहाडे नाल लाइव होण दा साडा सिर्फ इन्ना मकसद आ कि वेखो इत्थे लंबा टाइम जे इत्थे वीर बैठे, कई सानूं आण के पुछदे वी जी किन्ना कु टाइम चलूगा, पता किहड़े जिहड़े अज आउंदे आ, जिहड़े अज आउंदे दो रात आ जा के भज्जण तां उहदा दगड़ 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 आए मेला वेख्या घर नूं भज्ज के। माफ करना मैं पहलां क्लीयर कह दां, बहुते आउंदे ने स्टेज ते दबदबा भजदे ने, उत्थे चेहरा विखाउंदे ने, तां मीडिया 'च फोटो जावे बल्ले बल्ले जी अहीं आ गए हाँ जी, आ गए हाँ, आ गए जी, आ गए, वो आउंदे आ, वो उन्हां दे नाल बंदे दो रातां रह के पुछदे हन कि अच्छा जी ये फिर की बनूगा जी। ये सबर की जंग आ, तो जबर नाल मुकाबला सबर ना होना, जिन्ना सहज रखांगे धीज रखांगे अगले तुहाडा धीरज परख रहे। देखो जदों असीं पंजाब तो चले सी, अहीं उत्थे दुराए जदों उत्थे लंगर लाया सी, साडे लागों दी किसान लंघ रहे सी, जिन्नियां ट्रालियां लंघियां, अहीं उन्हां नूं पुछिआ बापू जी की प्लानिंग तुहाडी, ਉਹ ਕਹਿੰਦੇ ਛੇ ਛੇ ਮਹੀਨੇ ਦਾ ਰਾਸ਼ਨ ਨਾਲ ਲੈ ਕੇ ਚੱਲੇ ਅਸੀਂ, ਅਤੇ ਅਜੇ ਤਾਂ 15 ਦਿਨ ਹੋਏ ਆਪਾਂ ਨੂੰ, ਕਾਲੇ ਪੈਣ ਦੀ ਲੋੜ ਨਹੀਂ, ਬੜਾ ਧੀਜ ਅਸੀਂ ਵੀ ਬੈਠੇ ਹਾਂ ਨਾ ਇੱਥੇ ਨਾਲ, ਤਗੜੇ ਹੋ ਕੋਈ ਗੱਲ ਨਹੀਂ, ਸਭ ਕੁਝ ਆਪਾਂ ਜੇ ਜੰਗ ਆ ਤਾਂ ਆਪਾਂ ਨੂੰ ਸਬਰ ਨਾਲ ਲੜਨੀ ਪੈਣੀ ਹੈ, ਇਹ ਧੀਜ ਨਾਲ, ਇਹ ਕੋਈ ਗੱਲ ਨਹੀਂ, ਜੇ ਸਰਦੀਆਂ ਇੱਥੇ ਕੱਢਣੀਆਂ ਪੈਣੀਆਂ ਕੱਢ ਲਾਂਗੇ ਆਪਾਂ, ਮੈਂ ਕਹਿੰਦਾ ਗਰਮੀਆਂ ਵੀ ਕੱਢਣੀਆਂ ਪੈ ਜਾਣ, ਕੋਈ ਗੱਲ ਨਹੀਂ, ਰੋਜ਼ ਬੈੱਡਾਂ 'ਤੇ ਸੁਣਨੇ ਆਪਣੇ ਘਰਾਂ 'ਚ, ਜੇ ਰੋਜ਼ ਆਪਣੇ ਘਰਾਂ 'ਚ ਤੁਸੀਂ ਸੋਹਣੇ ਵਾਸ਼ਰੂਮਾਂ 'ਚ ਨਹਾਉਂਦੇ ਜੀ, ਰੋਜ਼ ਬੈੱਡਾਂ 'ਤੇ ਰਾਤ ਨੂੰ ਸੌਂਦੇ ਜੇ ਆਪਾਂ 2 ਮਹੀਨੇ ਨਾ ਵੀ ਸੌਂਜਾਂਗੇ ਕੋਈ ਗੱਲ ਨਹੀਂ, ਨਾ ਵੀ ਆਪਾਂ ਨੂੰ ਵਧੀਆ ਵਾਸ਼ਰੂਮ ਮਿਲਣਗੇ ਤਾਂ ਕੋਈ ਗੱਲ ਨਹੀਂ, ਨਹੀਂ ਮਿਲਦੇ ਆ ਤੁਹਾਡੇ ਸਾਹਮਣੇ, ਆ ਤੁਹਾਨੂੰ ਵਿਖਾ ਦਿੰਦੇ ਹਾਂ, ਇੱਥੇ ਆ ਸਾਡਾ ਆਸਣ ਆ, ਇੱਥੇ ਆ ਗੱਦੇ ਲਾਏ ਆ ਤੁਹਾਡੇ ਸਾਹਮਣੇ ਆ, ਸਾਡੇ ਵਿੱਚੋਂ ਸਿੰਘ ਇੱਕ ਅੱਧੇ ਨੂੰ ਬੁਖਾਰ ਵੀ ਚੜ੍ਹ ਗਿਆ ਅੱਜ, ਨਾਲ ਡਾਕਟਰਾਂ ਦੀ ਟੀਮਾਂ ਇੱਥੇ ਇਲਾਜ ਵੀ ਹੋ ਰਿਹਾ ਤੁਹਾਡੇ ਸਾਹਮਣੇ ਆ ਵੇਖ ਰਹੇ ਹਾਂ, ਭਾਈ ਗੁਰਸ਼ਰਨ ਸਿੰਘ ਆ, ਭਾਈ ਰਣਜੀਤ ਸਿੰਘ ਵਾ, ਭਾਈ ਨਛੱਤਰ ਸਿੰਘ ਆ, ਭਾਈ ਦਵਿੰਦਰ ਸਿੰਘ ਆ, ਭਾਈ ਸੁਖਜਿੰਦਰ ਸਿੰਘ ਚਾਕਰ ਆ, ਅੱਜ ਹੀ ਗੱਡੀ ਲੁਧਿਆਣੇ ਤੋਂ ਆਈ ਸਾਡੇ ਕੋਲ, ਇੱਥੋਂ ਅਸੀਂ ਕਿਤਾਬਾਂ ਹੋਰ ਮੰਗਾਈਆਂ ਉਹਨਾਂ ਕੋਲੋਂ, ਕੰਘੇ ਮੰਗਾਏ ਆ, ਦਸਤਾਰਾਂ ਆ ਤੁਹਾਡੇ ਸਾਹਮਣੇ, ਦਸਤਾਰਾਂ ਵੇਖੋ ਇੱਥੇ ਨੌਜਵਾਨ ਆ ਰਹੇ ਦਸਤਾਰਾਂ ਦਾ, ਉਹਨਾਂ ਦੇ ਅੰਦਰ ਕਰੇਜ਼, ਇਕੱਲਾ ਅੰਦੋਲਨ ਤੁਸੀਂ ਇਹ ਨਾ ਸੋਚੋ ਵੀ ਇਕੱਲਾ ਅੰਦੋਲਨ, ਸਿਰਫ ਇੱਕ ਆਪਾਂ ਇਹਦੇ ਨਾਲ ਬੜਾ ਕੁਝ ਉੱਭਰ ਕੇ ਸਾਡੇ ਸਾਹਮਣੇ ਆ ਰਿਹਾ, ਮੈਂ ਸਿਰਫ ਤੁਹਾਨੂੰ ਤਾਂ ਦੱਸਣਾ ਚਾਹੁੰਦਾ, ਇਹਦੇ ਨਾਲ ਬਹੁਤ ਕੁਝ ਉੱਭਰ ਕੇ ਸਾਡੇ ਸਾਹਮਣੇ ਆ ਰਿਹਾ ਵੀ ਵੇਖੋ ਨੌਜਵਾਨਾਂ ਦੇ ਅੰਦਰ ਦਸਤਾਰਾਂ ਦੀ ਹੁੱਬ, ਕੱਲ੍ਹ ਭਾਈ ਆਪਣਾ ਗੁਰਸ਼ਰਨ ਸਿੰਘ ਜਦੋਂ ਦਿਨੇ ਪਿਕਚਰਾਂ ਉਤਾਰਨ ਗਏ ਤਾਂ ਨੌਜਵਾਨ ਟਰਾਲੀਆਂ 'ਚ ਲੰਮੇ ਪੈ ਕੇ ਕਿਤਾਬਾਂ ਪੜ੍ਹ ਰਹੇ ਸੀ, ਜਿਹੜਾ ਕਿਤਾਬਾਂ ਦਾ ਇੱਥੇ ਸਟਾਲ ਅਸੀਂ ਇੱਥੇ ਲਾਉਂਦੇ ਹਾਂ, ਫਰੀ ਦਿੰਦੇ ਕਿਤਾਬਾਂ ਅਸੀਂ, ਕਿਉਂਕਿ ਨੌਜਵਾਨ ਸਾਨੂੰ ਨਾਲ ਬਾਹਰੋਂ ਜਿਹੜੇ ਵਿਦੇਸ਼ਾਂ 'ਚ ਬੈਠੇ ਵੀਰ ਆ ਉਹ ਕਹਿੰਦੇ ਤਗੜੇ ਹੋ ਕੇ ਤੁਸੀਂ ਅੰਬੜਾ ਮਾਰੋ, ਅਸੀਂ ਚਾਹੁੰਦੇ ਵੱਧ ਤੋਂ ਵੱਧ ਕਿਤਾਬਾਂ, ਵੇਖੋ ਇੱਥੇ ਬਾਕੀ ਲੰਗਰ ਬਹੁਤ ਲੱਗੇ ਆ। ਮੈਂ ਕੱਲ੍ਹ ਵੀ ਇੱਕ ਬੇਨਤੀ ਕੀਤੀ, ਜਿਹੜੇ ਤੁਸੀਂ ਵਿਦੇਸ਼ਾਂ 'ਚ ਬੈਠੇ ਜੇ ਆਪਣੇ ਪਿੰਡਾਂ ਨੂੰ ਜਿਹੜਾ ਤੁਸੀਂ ਪੈਸਾ ਲੰਗਰਾਂ ਲਈ ਭੇਜ ਰਹੇ, ਜਿਹਨਾਂ ਨੂੰ ਕਹੋ ਲਿਟਰੇਚਰ ਲਾ ਕੇ ਜਾਓ ਵੱਧ ਤੋਂ ਵੱਧ, ਇੱਥੇ ਤੇ ਸਿੱਖ ਵੀ ਨਿਕਲਿਆ ਗਾ ਕਿਤਾਬ ਵੱਧ ਤੋਂ ਵੱਧ ਖੜੋ, ਸਿੱਖ ਰਾਜ ਕਿਵੇਂ ਗਿਆ, ਸਿੱਖ ਰਾਜ ਕਿਵੇਂ ਬਣਿਆ, ਮਤਲਬ ਸਾਨੂੰ ਆਪਣੀ ਹਿਸਟਰੀ ਬਾਰੇ ਪਤਾ ਲੱਗੇ। ਲੰਗਰ ਛਕਿਆ ਛਕ ਕੇ ਘਰਾਂ ਨੂੰ ਚਲੇ ਗਏ, ਲੰਗਰਾਂ ਬਾਰੇ ਵੀ ਕੱਲ੍ਹ ਇੱਕ ਮੈਂ ਬੇਨਤੀ ਕੀਤੀ ਸੀ, ਕੋਸ਼ਿਸ਼ ਕਰੋ ਆਪੋ ਆਪਣੇ ਪਿੰਡਾਂ ਨੂੰ ਬੇਨਤੀ ਕਰੋ, ਦਾਲ ਫੁਲਕਾ ਸਬਜ਼ੀ ਵੱਧ ਤੋਂ ਵੱਧ ਤਿਆਰ ਕਰ ਲਓ, ਸਾਨੂੰ ਜ਼ਿਆਦਾ ਭਾਰੇ ਪਕਵਾਨ ਤਿਆਰ ਕਰਨ ਦੀ ਲੋੜ ਨਹੀਂ ਹੈ, ਅਸੀਂ ਇੱਥੇ ਕੋਈ ਪਿਕਨਿਕ ਮਨਾਉਣ ਵਾਸਤੇ ਨਹੀਂ ਆਏ, ਅਸੀਂ
ना असी पिकनिक मनाने वास्ते नहीं आए, असी इतने जे असी अपने अखां की गल करन वास्ते आ तो असी सादा भोजन छके भी असी इस अंदोलन च बैठ सकते हैं। रोज़ अपने बैडा से सोना जे भी जे घर बैठे मेरी हाथ जोड़ के बेनती है जेडे अजे अपने घर च बैठे आ ना सानू अपने घर चो बाहर निकल दी वारी बन लो परिवार का एक कि जी इस अंदोलन के हिस्सा लो आण के बड़े मेले वेखे होणगे तुसी बहुत तुसी घूमण वास्ते अपने परिवार नाल गया पहले पहला जदों असी पहले दिन तुहानू मैं दसण लगा पहले दिन असी जदों 26 तरीक नूं इत्थे 26 नूं शंभू सी 27 नूं जदों इत्थे आए तो पहले दिन असी एक इत्थे नाल ढाबे तो चाह लैके मुल पीती सी पहले दिन चाह मुल पीती सी उस तो बाद एक लंगर दो लंगर तीन लंगर हुण ते लंगरां दी कमाल होगी बहुतात गिनती। मैं विदेशों में भी तुसी लाइव सुन रहे होगे थोड़ा जिहा आपो अपने जिहड़े जिहड़े तुहाडे एरिए दे आ वीर उन्हां नूं एक बेनती करो कोशिश करो भी आप थोड़ा जिहा लंगर ते सादापन लैके आईए बहुत पिनिया देसी घ्यो दियां खा लईआं खवा लईआं क्योंकि तुसी नोट कीता होगा हुण कुछ प्रॉब्लम आ रही अज भी मैं एक दिन महसूस कर रहा सी काफ़ी मरीज साढ़े को इत्थे आउंदे आ किसे दा सिर दर्द हो रहा है किसे दा बीपी वध रहा है कोई भी बादज भी हो रही है तुसी वेख्या होगा ना हार्ट अटैक दियां प्रॉब्लम आ रही किन्ने क्योंकि बुजुर्ग वा खानदानी कई माफ़ करना मैं पहले क्लीयर कह दा कई गल चुभनी भी है आपो अपने पिंडां वालिआं नूं ये विचार दिओ भी सादा भोजन असीं हुण सवेर दा मतलब एक प्रशादा छकिआ सारी जिहड़ी इत्थे बहिणा गल्लां बातां करने नहीं हजम होना तुहाडे कोल सादा भोजन ते जोर दिओ असीं पिकनिक मनाउण वास्ते नहीं आए असीं मतलब एक ने लंगर लाया मैं तो वधिया लावां जे उहने जलेब कढ़े ते मैं पकौड़े कढ़ के खवावां ना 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 उस पैसे नूं बचाओ उस पैसे नूं बचा के अपनी कौम की उसारी ते लाओ लिटरेचर दिओ जिहड़े पिंडां चों ट्रालियां आ रहियां उन्हां नूं कहो भाई उत्थों 2000 दियां 3000 दियां किताबां लद के लिआओ उत्थों जिहड़ा तुसीं इत्थों इन्नियां देसी घ्यो दियां पिन्नियां ते बदाम चक्की फिरदे जे उस जगह लिटरेचर लैके आओ नाल दिओ हिंदी का लिटरेचर लैओ लिया के वंडो इत्थे वह तो वह लिटरेचर जाए जो नौजवान इतों जाए जो पंजाब का नौजवान इतने आया तो इतों कुछ लैके जाए इस अंदोलन चो जितों असी इतों असी अपने हक लैके जाने असी दूजे हक भी नाल लैके जाइए जिहड़ा प्यू दादे का खोल डिठा खजाना हम धनवंत भागत सच नाए हर गुण गावें सह सुभाए प्यू दादे का खोल डिठा खजाना ता मेरे मन भया नदाना रतन लाल जाका कछु ना मोल भरे भंडारा खूट अतुल खावें खर्चे रल मिल पाई टुट ना आवे वाधो जाई असी कह लो इतों अपने हक लैके नहीं जाने वो असी इतों बड़ा कुछ लैके जाना साढ़ा नौजवान इतों अपना विरसा लैके जाए तुसी वेखो इतने आण के लगता नहीं असं दिल्ली च बैठे हैं सा एक नवा पंजाब वसाया नौजवानों ने साढ़े वीर ने ये कोई शक नहीं बड़ा उत्साह वा सफाइया करते साढ़े नौजवान लंगर पकाते लंगर बनाते मैं अज एक हिंदू पत्रकार की गल सुनी कहता 30 साल मैं पत्रकारी करद हो गया 30 साल मैं अज अपने वीर भाई नछत्र सिंह भाई हरमिंदर सिंह भाई गुरसरन सिंह इन्होंने मैं सिरे विचार कर रहा कहता मैं 30 साल हो गए पत्रकारी करद 30 साल मैं बड़े बड़े अंदोलन वेखे पर मेरा सिर झुकदा इन्हां सरदारां अगे इन्हां सिखां अगे कि इन्हां एडा लंबा इत्थों लैके इत्थे कुंडली बार्डर ते असीं बैठे कुंडली बार्डर तो लैके इत्थों पानीपत तक सोनीपत तक करनाल तक ट्रालियां दी लाइन लगी हुई है ऐ जाबते चा कोई चोरी नहीं आ कोई भन तोड़ नहीं आ कोई शोर शराबा नहीं आ कोई लड़की इत्थे कहदे जी सानूं किसे ने टीचर कीती किसे लड़के ने नौजवान खलोते लागे उहदी लड़कियां लंघ रहियां उहनां कहा मैं प्रभावित हां इन्हां तों कहिंदा इत्थे लंगर पक रहे आ एक लंगर एक डॉक्टर कहता सब्जी कट रहा एक डॉक्टर रैंक का बंदा जिहड़ा जिहड़ा मरीजों का इलाज कर रहा सब्जी कट रहा कहता कहता एक इतने जिहड़ा अकाउंटेंट है कहता प्रशादे नाल तैयार करा रहा कहता क्यों कहता साढ़े गुरु ने सानू सिखाया असी सारे काम ही कर सकते वो पत्रकार जाके उन्होंने पूछता कहता तुसी घरां च भी प्रशादे तैयार कर दिओ कहता नहीं घरां च साडियां बीबियां प्रशादे तैयार कर दियां पर इत्थे असी लोड़ पैण ते असी कोई किड्डी वड्डी गल सिख कौम के हिस्से आई है भी असी प्रशादा पानी पर एक थोड़ा जहा ध्यान देने की लड़ है जो विदेशों बैठे मेरे खास करके वीर वा जे पिंड बैठे तुम सुन रहे जे मेरी हाथ जुड़ के तुहाड़े कड़ी रिक्वेस्ट आ जिहड़ियां हुण ट्रालियां आनियां ने कोशिश करो कि तुम उतों शहरों किताबा 1500 1500 2000 3000 दियां नाल किताबा लद के लियाओ वो किताबा अपने अपने इतने जिथे ताले लगने जो जो दिन नौजवान वेला हुंदा उत्थे पढ़े पता नहीं आपां कितना लंबा टाइम रहना पैना इतने असी आप अज 16-17 थान असी उहदे मंगाए आ दस्तारां दे नाल 60-70 हज़ार दियां किताबां मंगाईआं वा नाल अपना मैडिसन मंगाई आ कि कादे लई असीं ने साडा नौजवान इत्थे जे आया कुछ सिख के जावे इत्थों वो पढ़ के जावे इत्थों कुछ लै के जावे नाल सानूं जरूरत वा एवें नहीं असीं भी पैसा वेस्ट करना इत्थे ट्रालियां भरियां फ्रूटियां दियां एवें रोड़ां ते पईआं माफ़ करना जिहड़ी वेस्ट वेस्ट हो रही मैं तुहानूं तुहाडी नॉलेज लिआउणा चाहुंदा
ਅਸੀਂ ਪੈਸੇ ਨੂੰ ਸੇਵ ਕਰਨਾ, ਅਸੀਂ ਆਪਣਾ ਉੱਥੇ ਕੋਈ ਨਿਸ਼ਾਨ ਨਹੀਂ ਝਾੜਨਾ ਵੀ ਸਾਡਾ ਤੁਰਲਾ ਉੱਚਾ ਹੋਵੇ, ਸਾਡਾ ਅਸੀਂ ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਅਸੀਂ ਦੱਸਣਾ, ਅਸੀਂ ਮੈਸੇਜ ਦੇਣਾ, ਸਾਡਾ ਵੀ ਇਹ ਗੁੱਡ ਮੈਸੇਜ ਆ ਰਿਹਾ, ਸਾਰਿਆਂ ਨੂੰ ਪ੍ਰਸ਼ਾਦਾ ਬਰਾਬਰ ਮਿਲ ਰਿਹਾ ਇੱਥੇ। ਜਦੋਂ ਪ੍ਰਸ਼ਾਦਾ ਤਿਆਰ ਹੁੰਦਾ, ਜਦੋਂ ਲੰਗਰ ਤਿਆਰ ਹੋ ਰਿਹਾ ਨਾ, ਉਹ ਸਿਰਫ ਇਕੱਲੇ ਕਿਸਾਨ ਨਹੀਂ ਛਕਦੇ ਇੱਥੇ, ਜਿਹੜੇ ਟਰਾਲੀਆਂ 'ਚ ਆਏ ਆ ਉੱਥੇ ਸਾਰੇ ਛਕਦੇ ਆ ਉੱਥੇ। ਅਤੇ ਆਪਾਂ ਪ੍ਰਸ਼ਾਦੇ ਪਾਣੀ ਨੂੰ ਥੋੜ੍ਹਾ ਜਿਹਾ ਸਾਦਗੀ 'ਚ ਲੈ ਕੇ ਆਈਏ, ਜਿਹੜੇ ਤਲੇ ਪਦਾਰਥ ਵਾ, ਜਿਹੜੇ ਬ੍ਰੈਡ ਪਕੌੜੇ ਕੱਢੇ ਜਾ ਰਹੇ ਆ, ਥੋੜ੍ਹਾ ਜਿਹਾ ਕੰਟਰੋਲ ਆਪੋ ਆਪਣੇ ਜਿਹੜੇ ਵੀਰ ਉਹਨਾਂ ਨੂੰ ਇੱਕ ਰਿਕੁਐਸਟ ਕਰੋ ਵੀ ਉਹ ਪੈਸੇ ਨੂੰ ਸੇਵ ਕਰ ਲਓ, ਦਾਲ ਬਣਾ ਲਓ, ਸਬਜ਼ੀ ਬਣਾ ਲਓ, ਵੱਧ ਤੋਂ ਵੱਧ ਬਹੁਤੀ ਗੱਲ ਇੱਕ ਅੱਧੀ ਖੀਰ ਬਣਾ ਲਓ। ਦੁੱਧ ਇੱਥੇ ਕਈ ਵਾਰੀ ਇੰਨਾ ਵੱਧ ਜਾਂਦਾ ਕਿਉਂਕਿ ਇਹ ਧੰਨਵਾਦ ਕਰਨਾ ਚਾਹੀਦਾ ਹਰਿਆਣੇ ਦੇ, ਜਿਹੜੇ ਕਈ ਐਸੇ ਪਿੰਡ ਵਾ, ਜੇ ਫਤਿਹਾਬਾਦ ਲਾਗੇ ਇੱਕ ਪਿੰਡ ਆ, 1 ਟਨ ਦੁੱਧ ਡੇਲੀ ਹਰ ਰੋਜ਼ ਉਸ ਪਿੰਡ 'ਚੋਂ ਇੱਥੇ ਆ ਰਿਹਾ। ਸਲੂਟ ਆ ਵੀ ਹਰਿਆਣੇ ਵਾਲੇ ਵੀਰਾਂ ਨੇ ਕੋਈ ਕਸਰ ਨਹੀਂ ਛੱਡੀ, ਬੜਾ ਪਿਆਰ ਕਰਦੇ ਆ, ਦਿਨ ਵੇਲੇ ਆਉਂਦੇ ਆ, ਸੇਵਾ ਕਰਦੇ ਆ ਕੁਫਰੂ, ਪਰ ਆਪਾਂ ਕੰਟਰੋਲ ਥੋੜ੍ਹਾ ਜਿਹਾ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜਿੱਥੇ ਜਿੱਥੇ ਤੁਸੀਂ ਬੈਠੇ ਜੇ, ਪਤਾ ਨਹੀਂ ਜੇ ਕਿੰਨਾ ਲੰਬਾ ਟਾਈਮ ਚੱਲਣਾ, ਆਪਾਂ ਨੂੰ ਪਤਾ ਥੋੜ੍ਹਾ ਜੇ, ਆਪਾਂ ਤੁਸੀਂ ਘਰੋਂ ਵਾਂਢੇ ਜਾਂਦੇ ਜੇ, ਰਿਸ਼ਤੇਦਾਰ ਕਿਸੇ ਜਾਂਦੇ ਜੇ, ਉੱਥੇ ਪਤਾ ਹੁੰਦਾ ਵੀ ਅੱਜ ਗਿਆ ਮੈਂ ਕੱਲ੍ਹ ਨੂੰ ਆ ਜਾਣਾ ਵਾਪਸ। ਇੱਥੇ ਤਾਂ ਆਪਣੇ ਬਜ਼ੁਰਗ ਆਪਾਂ ਪਿੰਡਾਂ 'ਚੋਂ ਕਹਿ ਕੇ ਤੁਰੇ ਹਾਂ, ਤੁਸੀਂ ਸਾਰੇ ਤੁਸੀਂ ਕਹਿ ਕੇ ਤੁਰੇ ਹਾਂ ਵੀ ਇੱਥੇ ਪਤਾ ਨਹੀਂ ਕਿੰਨੇ ਮਹੀਨੇ ਲੱਗਣੇ ਆਪਣਾ, ਅਤੇ ਆਪਾਂ ਉੱਥੇ ਜੇ 15 ਦਿਨ ਹੋਏ ਕਈ, ਅੱਛਾ ਜੀ ਕਿੰਨਾ ਕੁ ਟਾਈਮ ਲੱਗੂਗਾ ਭਾਈ, ਕੋਈ ਪਤਾ ਨਹੀਂ, ਜੇ ਹੱਕ ਦੀ ਗੱਲ ਕਰਨਾ ਤਾਂ ਬਹਿਣਾ ਪੈਣਾ। ਹੋ ਸਕਦਾ ਤੁਹਾਡੇ ਸਬਰ ਨੇ ਨਾ ਉਹਨਾਂ ਦੇ ਤਖਤ ਲਾਉਣੇ ਆ, ਤੁਹਾਡੇ ਸਬਰ ਨੇ ਉਹਨਾਂ ਦੀਆਂ ਜੜ੍ਹਾਂ ਪੁੱਟਣੀਆਂ, ਤੁਹਾਡੇ ਇੱਥੇ ਬੈਠੇ ਹੋਏ ਤੁਹਾਡੇ ਸਬਰ ਨੇ ਉਹਨੂੰ ਹਿਲਾਉਣਾ ਵਾ। ਅਗਲੇ ਇੱਥੋਂ ਦੇ ਲੋਕਲ ਜਿਹੜੇ ਬੰਦੇ ਆ ਨਾ, ਉਹ ਵੀ ਉਹਨਾਂ ਨੇ ਨਾਲ ਤੁਹਾਡੇ ਜੁੜਨਾ ਵੀ ਯਾਰ ਕਿੱਦਾਂ ਦੀ ਕੌਮ ਆ ਇਹ, ਆਪਣੇ ਹੱਕ ਮੰਗਣ ਆਈ, ਕੋਈ ਤੋੜ ਫੋੜ ਨਹੀਂ, ਕੋਈ ਗਾਲੀ ਗਲੋਚ ਨਹੀਂ, ਕੋਈ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦਾ। ਠੀਕ ਆ, ਮੋਦੀ ਨੂੰ ਲਾਣ ਤਾਂ ਪੈਂਦੀਆਂ ਉਹਨਾਂ ਬਾਰੇ, ਤੁਸੀਂ ਵੇਖੋ ਨਾਰੇ ਵੱਜ ਰਹੇ, ਨਿੱਕੇ ਨਿੱਕੇ ਜਵਾਕ ਮਾਰ ਰਹੇ ਹਰਿਆਣੇ ਦੇ, ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਮਾਰ ਰਹੇ, ਉਹ ਕਹਿੰਦੇ ਇਹਦਾ ਮਤਲਬ ਤੰਗ ਸਾਰੇ ਸੀ ਪਰ ਬੋਲ ਨਹੀਂ ਸੀ ਰਹੇ। ਉਹ ਤਾਂ ਜਦੋਂ ਹੁਣ ਪੰਜਾਬ ਅੱਗੇ ਤੁਰਿਆ ਕਹਿੰਦਾ ਠੀਕ ਹੈ ਅਸੀਂ, ਤੁਸੀਂ ਪੰਜਾਬ ਪਰ ਪੰਜਾਬ ਨੂੰ ਆਉਂਦੇ ਅਤੇ ਤੂੰ ਅੱਗੇ ਲੱਗਾ, ਅਸੀਂ ਤੇਰੇ ਪਿੱਛੇ ਹਾਂ, ਤੰਗ ਸਾਰੇ ਸੀ ਮੋਦੀ ਤੋਂ, ਕਿਉਂਕਿ ਉਹ ਕਹਿੰਦੇ ਇਹ ਸਿਰਫ ਇਹਨੂੰ ਇਹ ਕਹੋ, ਬਾਹਰਲਿਆਂ ਨੂੰ ਬੇਨਤੀ ਆ ਆਹ ਨਾਰਾ ਲਾਓ ਕਿ ਮੋਦੀ ਸਿਰਫ ਅੰਦਾਨੀਆਂ ਅਤੇ ਅਬਾਨੀਆਂ ਦਾ ਇੱਕ ਵੇਟਰ ਹੈ, ਇੱਕ ਨੌਕਰ, ਇਸ ਤੋਂ ਵੱਧ ਕੇ ਕੋਈ ਔਕਾਤ ਨਹੀਂ। ਇਹ ਸਿਰਫ ਉਸ ਪਰਿਵਾਰ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਪਰਿਵਾਰਾਂ ਨੂੰ ਖੁਸ਼ ਕਰਨ ਵਾਸਤੇ ਦੂਜਿਆਂ ਦੇ ਗਲ 'ਚ ਅੰਗੂਠਾ ਦੇ ਰਿਹਾ। ਇਹਨੂੰ ਰਾਜਕਾਰਨ ਨਹੀਂ ਆਉਂਦਾ, ਮਾਫ਼ ਕਰਨਾ ਨਾ, ਇੱਥੇ ਵੱਡੇ ਵੱਡੇ ਆਏ, ਰਾਜੇ ਚਲੇ ਗਏ, ਪਰ ਸਬਰ ਨਾਲ, ਸਹਿਜ ਨਾਲ ਸਾਨੂੰ ਇਹ ਜੰਗ ਲੜਨੀ ਹੈ, ਇਹ ਜੰਗ ਸਾਡੀ ਸਹਿਜ ਵਾਲੀ ਹੈ, ਐਂ ਧੀਰਜ ਨਾਲ ਕਾਹਲੇ ਦੀ ਪੈਣ। ਅਸੀਂ ਬੈਠੇ ਹਾਂ ਇੱਥੇ, ਤੁਹਾਨੂੰ ਪਤਾ ਸਾਡਾ ਕੰਮ ਪ੍ਰਚਾਰ ਕਰਨਾ, ਅਸੀਂ ਕਥਾ ਵਿਚਾਰ ਕਰਨ ਜਾਂਦੇ, ਪਰ ਅਸੀਂ ਜਿੱਦਣ ਦਾ ਇਹ ਸਮਾਂ ਚੱਲਿਆ ਅਸੀਂ ਸਾਰਾ ਕੰਮ ਛੱਡਿਆ ਸੀ, ਕਹਿੰਦੇ ਨਹੀਂ ਇਹ ਕੰਮ ਸਾਡਾ ਆਪਣਾ। ਇੱਥੇ ਇਹ ਵੀ ਨਹੀਂ ਕਹਿਣਾ ਮੈਂ ਕਿਸਾਨਾਂ ਲਈ ਆਇਆ, ਅਸੀਂ ਆਪਣੇ ਆਪ ਲਈ ਆਏ ਹਾਂ। ਇੱਥੇ ਹਰ ਦੁਕਾਨਦਾਰ ਇਹ ਵੀ ਨਹੀਂ ਕਹਿੰਦਾ ਮੈਂ ਕਿਸਾਨ ਲਈ ਆਇਆ, ਮੈਂ ਆਪਣੇ ਆਪ ਲਈ ਆਇਆ। ਜੇ ਕਿਸਾਨ ਆ ਰਿਹਾ ਦੁਕਾਨ ਨਹੀਂ ਰਹਿਣੀ। ਇੱਥੇ ਮੈਂ ਕੱਲ੍ਹ ਇੱਕ ਦੁਕਾਨਦਾਰ ਨਾਲ ਗੱਲ ਕੀਤੀ, ਮੈਂ ਕਿਹਾ ਤੁਹਾਨੂੰ ਕੀ ਲੱਗਦਾ ਕਿਸਾਨਾਂ ਦੀ ਜਾਂਗਾ? ਮੈਂ ਕਿਹਾ ਜਿੱਦਣ ਜੇ ਉਹਨੇ ਜ਼ਮੀਨਾਂ ਨੱਪਣ 'ਤੇ ਆ ਗਿਆ ਤਾਂ ਜਦੋਂ ਵੱਡੇ ਵੱਡੇ ਮੌਲ ਖੋਲ੍ਹੇ ਤੁਹਾਡੀਆਂ ਨਿੱਕੀਆਂ ਦੁਕਾਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਭਾਵੇਂ ਤੁਸੀਂ ਹਿੰਦੂ ਹੋ, ਭਾਵੇਂ ਮੁਸਲਮਾਨ ਹੋ, ਭਾਵੇਂ ਸਿੱਖ ਹੋ, ਭਾਵੇਂ ਕੋਈ ਵੀ ਕਿਉਂ ਨਾ ਹੋ, ਉਹ ਅਗਲਾ ਜਦੋਂ ਅਮੀਰ ਘਰਾਣਿਆਂ ਦਾ ਨੌਕਰੀ ਬਣ ਗਿਆ ਉਹ ਤਾਂ ਅਗਲਾ ਪੂਰੀ ਸੇਵਾ ਕਰੂ ਉਹਨਾਂ ਦੀ। ਅਤੇ ਇਸ ਕਰਕੇ ਬੜੇ ਸਬਰ ਤੋਂ ਸਾਨੂੰ ਕੰਮ ਲੈਣ ਦੀ ਲੋੜ ਆ, ਬਹੁਤ ਸਹਿਜ ਤੋਂ, ਕਾਹਲੇ ਨਹੀਂ ਪੈਣਾ। ਨੌਜਵਾਨਾਂ ਨੂੰ ਬੇਨਤੀ ਕਰੀ ਦੀ ਆ, ਦਿਨੇ ਆਪਣੇ ਟਰੈਕਟਰਾਂ ਦੇ ਵੱਡੇ ਵੱਡੇ ਬਕਸੇ ਲਾ ਕੇ ਇਕੱਲੇ ਗਾਣੇ ਸੁਣ ਕੇ ਆਪਣਾ ਸਮਾਂ ਵੇਸਟ ਨਾ ਕਰੋ, ਪੜ੍ਹੋ। ਪੜ੍ਹਦੇ ਆ ਬੜੇ ਨੌਜਵਾਨ, ਬੜੇ ਸੀਰੀਅਸ ਵੀ ਨੌਜਵਾਨ ਹੈਗੇ ਆ, ਜਿਹੜੇ ਪੱਤਰਕਾਰਾਂ ਦੇ ਬੈਠ ਕੇ ਸਾਹਮਣੇ ਗੱਲ ਕਰਦੇ ਆ, ਗੱਲਬਾਤ ਕਰਦੇ, ਉਹਨਾਂ ਨੂੰ ਸਵਾਲਾਂ ਦੇ ਜਵਾਬ ਦਿੰਦੇ ਆ। ਦਿਨੇ ਇੱਥੇ ਸੋਸ਼ਲ ਮੀਡੀਆ ਵਾਲੇ ਸਾਰੇ ਪੱਤਰਕਾਰ ਤੁਰੇ ਫਿਰਦੇ ਆ, ਉਹ ਸਵਾਲ ਜਵਾਬ ਕਰਦੇ ਆ, ਗੱਲਾਂ ਬਾਤਾਂ ਹੁੰਦੀਆਂ। ਤੋ ਤੁਹਾਡੇ ਨਾਲ ਸਿਰਫ ਇੰਨੀ ਬੇਨਤੀ, ਅਸੀਂ ਜਿਹੜੇ ਕਿਉਂਕਿ ਇੱਥੇ ਵੇਖੋ ਨੈੱਟ ਦੀ ਸਪੀਡ ਘਟਾਈ ਉਹਨਾਂ ਨੇ, ਨੈੱਟ ਦੀ ਸਪੀਡ ਘਟਾਤੀ ਉਹਨਾਂ ਨੇ, ਨੈੱਟ ਇੱਥੇ ਬਿਲਕੁਲ ਨਹੀਂ ਹੈਗਾ, ਬਹੁਤ ਸਲੋ ਜਿਹੜਾ ਨੈੱਟ ਆ ਉਹ ਚੱਲਦਾ ਵਾ। ਪਤਾ ਕਾਹਦੇ ਲਈ? ਉਹ ਨਹੀਂ ਚਾਹੁੰਦੇ ਕਿਉਂਕਿ ਉਹ ਨੈਸ਼ਨਲ ਮੀਡੀਆ 'ਤੇ ਗੋਦੀ ਦਾ ਭਾਵ ਮੋਦੀ ਦੀ ਗੋਦ 'ਚ ਉੱਠਿਆ ਹੋਇਆ, ਉਹਨੂੰ ਗੋਦੀ ਮੀਡੀਆ ਕਹਿੰਦੇ ਇੱਥੇ, ਉਹ ਤਾਂ ਉਹ ਤਾਂ ਇੱਥੇ ਆਉਣਾ ਨਹੀਂ, ਨਾ ਉਹਨੂੰ ਇੱਥੇ ਆਉਣ ਦਿੰਦੇ ਆ। ਅਤੇ ਜਿਹੜਾ ਆਪਣਾ ਹੈਗਾ ਵਾ, ਜਿਹੜਾ ਆਪਣਾ ਸੋਸ਼ਲ ਮੀਡੀਆ ਦੀ ਗੱਲ, ਮੋਬਾਈਲਾਂ ਦੀ ਗੱਲ ਵਾ, ਉਹਦੀ ਉਹਨਾਂ ਸਪੀਡ ਤਾਂ ਘਟਾਤੀ ਵੀ ਇਹ ਖਬਰ ਬਾਹਰ ਨਾ ਜਾਵੇ। ਪਰ ਵੇਖੋ ਸੱਚ ਰਹਿਣਾ, ਥੋੜ੍ਹਾ ਸੱਚ ਰਹਿਣਾ, ਕੋਈ ਰਿਕਾਰਡਿੰਗ ਕਰਕੇ ਪਾਉਣ ਦਾ ਤੁਹਾਡੇ ਗਾੜੀ ਰਿਕੁਐਸਟ ਆ। ਜਿੱਥੇ ਜਿੱਥੇ ਵੀ ਆਪਣੇ ਨੌਜਵਾਨ ਵੀਰ ਬੇਟੇ ਸਹਿਜ ਰੱਖਣ ਦੀ ਲੋੜ, ਜਿੰਨਿਆਂ ਕੁ ਲੰਗਰਾਂ ਨਾਲ ਸਾਡਾ ਵਾਹ ਪਿਆ ਸੀ ਉਹਨੂੰ ਕਹਿੰਦੇ ਬਿਲਕੁਲ ਸਾਦਗੀ 'ਚ ਲਿਆਓ, ਦਾਲ ਫੁਲਕਾ ਤਿਆਰ ਕਰੋ, ਸਬਜ਼ੀ ਤਿਆਰ ਕਰੋ, ਜ਼ਿਆਦਾ ਸਾਨੂੰ ਭਾਰੇ ਪਕਵਾਨ ਤਿਆਰ ਕਰਨ ਦੀ ਲੋੜ ਨਹੀਂ ਹੈ। ਜਦੋਂ ਅਸੀਂ ਦੇਸੀ ਘਿਓ ਪਾ ਕੇ ਇੱਥੇ ਇੱਕ ਲੰਗਰ ਲੱਗਦਾ, ਉਹ 'ਚ ਦੁੱਧ 'ਚ ਦੇਸੀ ਘਿਓ ਨਾਲ ਸ਼ਹਿਦ ਪਾਪਾ ਦੇ ਜਾਣੇ, ਰਾਤ ਸੁੱਤੇ ਪਏ ਹਾਰਟ ਅਟੈਕ ਹੋ ਜਾਣਾ। ਅਸੀਂ ਕਿਉਂ ਮਰਨ 'ਤੇ ਲੱਕ ਬੱਧਾ? ਅਸੀਂ ਸਾਦਗੀ ਜਦੋਂ ਅਸੀਂ ਇਹ ਬੋਲਦੇ ਹਾਂ ਕਿ ਇਹਨੂੰ ਪਿੱਟ ਸਿਆਪਾ ਪੈਂਦਾ, ਅਸੀਂ ਦੇ ਵਿੱਚ ਬੈਠੇ ਹਾਂ। ਜਿਹੜਾ ਬਾਹਰੋਂ ਦਾ ਦਬਦਬਾ ਲਿਆ ਕੇ ਜੀ ਮੈਂ ਕਾਜੂ ਬਣ, ਹੁਣ ਮੈਂ ਉਦਾਹਰਣ ਦਿੰਦਾ, ਇੱਕ ਬੰਦ ਹੁਣ ਹਰ ਇੱਕ ਨੂੰ ਪਤਾ ਵੀ ਜੇ ਬਦਾਮ ਤੁਸੀਂ ਰਾਤ ਨੂੰ 8-7 ਪਏ ਆ, ਸਵੇਰੇ ਛਿਲਕਾ ਲਾ ਕੇ ਖਾਓਗੇ ਨਾ,
ਹੁਣ ਇੱਕ ਬੰਦੇ ਨੂੰ ਮੁੱਠ ਭਰ ਕੇ ਤੁਸੀਂ ਡਰਾਈ ਫਰੂਟ ਦਿੱਤੀ, ਉਹਨੇ ਚੱਬ ਜਾਣਾ। ਇੱਕ ਦੂਜਾ ਆਇਆ, ਉਹਨੇ ਫਿਰ ਇੱਕ ਮੁੱਠ ਨੂੰ ਡਰਾਈ ਫਰੂਟ ਦਿੱਤੀ। ਸਹਿਜ ਨਾਲ ਇਹ ਪੈਸੇ ਨੂੰ ਬਚਾਓ, ਹੋੜ ਚ ਨਾ ਪਈਏ ਆਪਾਂ ਵੀ ਫਲਾਣੇ ਪਿੰਡ ਨੇ ਆਹ ਕੀਤਾ ਮੈਂ ਨਾ ਪਿੱਛੇ ਰਹਿ ਜਾਂ। ਉਸ ਪੈਸੇ ਨੂੰ ਆਪਣੀ ਕੌਮ ਦੀ ਉਸਾਰੀ ਤੇ ਲਾਓ, ਜੇ ਕਰਨਾ ਹੀ ਆ ਤੇ ਲਿਟਰੇਚਰ ਵੰਡੋ, ਆਪੋ ਜਾਓ ਸ਼ਹਿਰੋਂ ਪੈਸਾ ਲਾਓ, ਉੱਥੋਂ ਲਿਟਰੇਚਰ ਲੈ ਕੇ ਆਓ, ਕਿਤਾਬਾਂ ਵੰਡੋ, ਵੱਧ ਤੋਂ ਵੱਧ ਪਤਾ ਲੱਗੇ ਤੁਹਾਡੀ ਕੌਮ ਕੀ ਆ। ਇੱਥੋਂ ਕੁਛ ਸਿੱਖ ਕੇ ਜਾਓ ਕੁਝ। ਆ ਨੌਜਵਾਨ ਪੁੱਛ ਰਿਹਾ ਵੀ ਤੁਹਾਡੇ ਸਾਹਮਣੇ ਮਹਾਰਾਣੀ ਜਿੰਦਾ ਦੀ ਕਿਤਾਬ ਦਿਓ ਮੈਨੂੰ ਆਣ ਕੇ, ਇਹਦਾ ਅਰਥ ਨੌਜਵਾਨ ਪੁੱਛ ਰਿਹਾ ਨਾ। ਹੁਣ ਸਟਾਲ ਲੱਗਾ ਤੁਹਾਡੇ ਸਾਹਮਣੇ ਆ ਕਿਤਾਬਾਂ, ਨੌਜਵਾਨ ਅਸਰ ਕਲੀਨ ਸ਼ੇਵ ਨੌਜਵਾਨ ਆਣ ਕੇ ਕਿਤਾਬਾਂ ਪੁੱਛ ਰਿਹਾ, ਮਹਾਰਾਣੀ ਜਿੰਦਾ ਦੀ ਕਿਤਾਬ ਪੁੱਛ ਰਿਹਾ, ਤੁਹਾਨੂੰ ਲਾਈਵ ਨਾਲ ਦਿਖਾ ਰਿਹਾ। ਵੇਖੋ ਹੁਣ ਸਟਾਲ ਲੱਗਾ ਅਤੇ 6:32 ਦਾ ਸਮਾਂ ਹੋ ਚੁੱਕਾ, ਨੌਜਵਾਨ ਪੁੱਛ ਰਿਹਾ ਆਣ ਕੇ ਸਾਨੂੰ ਆਹ ਫਲਾਣੀ ਕਿਤਾਬ ਜੋ ਦੀ। ਜਦੋਂ ਤੁਸੀਂ ਅਗਲੇ ਨੂੰ ਟੇਸਟ, ਹੁਣ ਜਦੋਂ ਤੁਹਾਡੇ ਕੋਲ ਆਪਸ਼ਨ ਹੀ ਕੋਈ ਨਹੀਂ ਆ, ਉਹ ਕਿੱਦਾਂ ਕਿੱਦਾਂ ਹੁਣ ਜਦੋਂ ਇੱਕ ਬੰਦੇ ਕੋਲ ਦਾਲ ਹੀ ਇਕੱਲੀ ਖਾਣ ਲਈ, ਉਹ ਦਾਲ ਹੀ ਖਾਏਗਾ, ਜਦੋਂ ਲਾ ਕੇ ਇੱਕ ਸਬਜ਼ੀ ਵੀ ਹੈਗੀ, ਉਹ ਕਹੇਗਾ ਮੈਨੂੰ ਸਬਜ਼ੀ ਵੀ ਦੇ ਦਿਓ, ਜੇ ਲਾਗੇ ਰਹਿਤਾ ਹੈਗਾ ਉਹ ਮੈਨੂੰ ਰਹਿਤਾ ਵੀ ਦੇ ਦਿਓ, ਜਦੋਂ ਲਾਗੇ ਆਪਸ਼ਨ ਹੀ ਕੋਈ ਨਹੀਂ ਹੈਗੀ, ਜਦੋਂ ਤੁਸੀਂ ਆਪਸ਼ਨ ਹੀ ਇੱਕੋ ਰੱਖੀ ਆ ਵੀ ਇਕੱਲਾ ਲੰਗਰਾਂ 'ਤੇ ਜ਼ੋਰ, ਥੋੜ੍ਹਾ ਜਿਹਾ ਜ਼ੋਰ ਆਪਾਂ ਇਸ ਬੰਨੇ ਦੇਈਏ, ਕਾਹਦੇ 'ਤੇ ਜ਼ੋਰ ਦੇਈਏ ਆਪਣਾ ਲਿਟਰੇਚਰ ਵੰਡੀਏ, ਪਾਣੀ ਦੀ ਵਿਚਾਰ ਵਾਲੇ ਬੰਨੇ ਤੁਰੀਏ, ਨੌਜਵਾਨਾਂ ਨੂੰ ਗੁਰਬਾਣੀ ਬਾਰੇ ਪਤਾ ਲੱਗਾ। ਇੱਥੋਂ ਨੌਜਵਾਨ ਆਇਆ ਕੁਛ, ਤੁਸੀਂ ਮੰਨਣਾ ਨਹੀਂ, ਆ ਤੁਹਾਡੇ ਸਾਹਮਣੇ ਮੈਂ ਵਿਖਾ ਰਿਹਾ, ਅੱਜ 17 ਥਾਂ ਅਸੀਂ ਦਸਤਾਰਾਂ 'ਤੇ ਮੰਗਾਏ ਆ, ਪੀਲੀਆਂ 'ਤੇ ਨੇਵੀ ਬਲਿਊ, ਆਹ ਇੱਕ ਥਾਂ ਸਾਡਾ ਲੱਗ ਵੀ ਗਿਆ ਮਿੰਟ ਮਿੰਟ। ਨੌਜਵਾਨ ਕਹਿੰਦਾ ਕਈ ਆਉਂਦੇ ਜੀ ਮੈਂ ਕਦੀ ਦਸਤਾਰ ਨਹੀਂ ਬੱਧੀ, ਮੈਨੂੰ ਦਸਤਾਰ ਬੰਨ ਕੇ ਦਿਓ। ਨੌਜਵਾਨ ਸਿਰ 'ਤੇ ਦਸਤਾਰਾਂ ਸਜਾ ਰਿਹਾ ਵਾ, ਸਾਡੇ ਵੀਰਾਂ ਨੂੰ ਸਜਾ ਕੇ ਦਿੰਦੇ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਜਦੋਂ ਇਸ ਤੋਂ ਅਸੀਂ ਜਾਈਏ ਨਾਲੇ ਅਸੀਂ ਆਪਣੇ ਬਿੱਲ ਰੱਦ ਕਰਾ ਕੇ ਜਾਈਏ, ਅਸੀਂ ਆਪਣੇ ਹੱਕ ਲੈ ਕੇ ਜਾਈਏ, ਅਤੇ ਉਹਦੇ ਨਾਲ ਨਾਲ ਅਸੀਂ ਸਾਡੇ ਨੌਜਵਾਨ ਇਸ ਤੋਂ ਦਸਤਾਰਾਂ ਸਜਾ ਕੇ ਵੀ ਆਪਣੇ ਘਰ ਨੂੰ ਜਾਣ। ਮਾਂ ਵੀ ਕਵੇ ਮੇਰਾ ਪੁੱਤ ਗਿਆ ਸੀ ਅੰਦੋਲਨ 'ਚ, ਮੇਰਾ ਪੁੱਤ ਗਿਆ ਸੀ ਇਸ ਮੋਰਚੇ 'ਚ, ਅਤੇ ਇੱਥੋਂ ਕੁਝ ਸਿੱਖ ਕੇ ਆਇਆ, ਗੁਰੂ ਦੀ ਸਿੱਖਿਆ ਲੈ ਕੇ ਆਇਆ, ਗੁਰੂ ਦੀ ਬਾਣੀ ਪੜ੍ਹ ਕੇ ਵਿਚਾਰ ਕੇ ਆਇਆ। ਤਾਂ ਸਾਨੂੰ ਜ਼ਰੂਰਤ ਵਾ, ਜੇ ਅਸੀਂ ਸਿਰਫ ਜ਼ੋਰ ਦੇ ਤਾਂ ਇਕੱਲਾ ਵੀ ਛਕ ਲਿਆ, ਛਕਾ ਲਿਆ, ਖਾ ਪੀ ਲਿਆ, ਮਾਫ ਕਰਨਾ, ਅਸੀਂ ਸਿਰਫ ਇਹਨਾਂ ਕੰਮਾਂ ਲਈ ਨਹੀਂ ਆਇਆ। ਇੱਥੇ ਜਿੰਨੇ ਵੀ ਨੌਜਵਾਨ ਆਇਆ, ਅਸੀਂ ਵਾਰ ਵਾਰ ਆਪਣੇ ਨੌਜਵਾਨ ਭਰਾਵਾਂ ਨੂੰ ਸੁਚੇਤ ਕਰਦੇ ਹਾਂ, ਨਸ਼ੇ ਤੋਂ ਰਹਿ ਧੋ ਕੇ ਰਾਤ ਨੂੰ ਮੋਰਚੇ 'ਚ ਰਹਿਣਾ, ਬਿਲਕੁਲ ਸਾਵਧਾਨ ਹੋ ਕੇ, ਠੀਕ ਆ। ਅਗਲੇ ਨੈਸ਼ਨਲ ਮੀਡੀਆ ਇਲ ਦੀ ਤਰ੍ਹਾਂ ਉੱਤੇ ਤੋਂ ਘੁੰਮ ਰਿਹਾ, ਇਲ ਦੀ ਤਰ੍ਹਾਂ ਵੀ ਇਹਨਾਂ ਦੀ ਵੀਕਨੈਸ ਲੱਭੇ, ਸਾਨੂੰ ਕਮਜ਼ੋਰੀ ਲੱਭੇ, ਅਤੇ ਅਸੀਂ ਇਹਨਾਂ ਨੂੰ ਬਰਬਾਦ ਕਰੀਏ। ਨੌਜਵਾਨ ਆਉਂਦੇ ਆ ਤੁਹਾਡੇ ਸਾਹਮਣੇ, ਵੇਖੋ ਸਵੇਰ ਤੋਂ ਲੈ ਕੇ ਅਸੀਂ ਸਵੇਰੇ 8:30 ਲਗਾਤਾਰ ਸਾਡੇ ਵੀਰ ਇੱਥੇ ਸਟਾਲ ਲਾ ਦਿੰਦੇ ਆ, ਅਤੇ ਨੌਜਵਾਨ ਵੀਰ ਤੁਹਾਡੇ ਸਾਹਮਣੇ ਟਰਾਲੀਆਂ ਤੁਹਾਨੂੰ ਵਿਖਾ ਰਹੇ ਹਾਂ, ਬਿਲਕੁਲ ਕੁੰਡਲੀ ਬਾਰਡਰ ਦੀ ਤੁਹਾਨੂੰ ਲਾਈਵ ਅਸੀਂ ਸਾਰੀ ਵਿਖਾ ਰਹੇ ਹਾਂ ਕਿ ਇੱਥੇ ਬੈਠ ਕੇ ਅਸੀਂ ਸਾਰਾ ਦਿਨ ਸਾਰਾ ਤੁਹਾਨੂੰ ਨਾਲ ਨਾਲ ਅਸੀਂ ਦਰਸ਼ਨ ਕਰਾਉਂਦੇ ਹਾਂ। ਆਹ ਜਗ੍ਹਾ ਜਿੱਥੇ ਆ ਵੇਖੋ ਪਾਣੀ ਦੀਆਂ ਬੋਤਲਾਂ ਵਾਂ, ਮੈਡੀਸਨ ਹੈ, ਦਸਤਾਰਾਂ ਨਾਲ ਲਿਆ ਕੇ ਰੱਖੀਆਂ ਵਾਂ, ਤਾਂ ਕਿ ਵੱਧ ਤੋਂ ਵੱਧ ਜਿਹੜਾ ਜਿਹਦੀ ਲੋੜ ਵਾ ਉਹ ਦਿੱਤੀ ਜਾਵੇ ਮੈਡੀਸਨ ਆ, ਕਿਉਂਕਿ ਸਾਡੇ ਕੋਲ ਇੱਥੇ ਜਦੋਂ ਮਰੀਜ਼ ਆਉਂਦੇ ਆ ਉਹ ਆਣ ਕੇ ਪੁੱਛਦੇ ਆ ਬਾਧਜ ਨਹੀਂ ਆ, ਖਾਣੇ ਦੀ ਪ੍ਰੋਬਲਮ ਆ, ਕਿਉਂਕਿ ਉਹ ਕਿਉਂਕਿ ਸਾਨੂੰ ਪਤਾ ਨਹੀਂ ਆ। ਦੇਖੋ ਹਰ ਕੜੇ ਆ, ਕਈਆਂ ਨੌਜਵਾਨਾਂ ਦੇ ਹੱਥਾਂ 'ਤੇ ਕੜੇ ਹੈ ਨਹੀਂ, ਉਹ ਇੱਥੇ ਆਣ ਕੇ ਕੜੇ ਲੈ ਰਹੇ, ਸਾਨੂੰ ਕੜਾ ਦੇ ਦਿਓ ਜੀ, ਸਾਨੂੰ ਇਹਦਾ ਅਰਥ ਕੀ ਹੈ? ਇਹ ਮੁੱਢਲੀਆਂ ਗੱਲਾਂ ਜਿਹੜੀਆਂ ਸਾਡਾ ਮਕਸਦ ਸੀ ਇਹਨਾਂ ਕੰਮਾਂ 'ਤੇ ਜ਼ੋਰ ਲਾਉਣ ਦੀ, ਆ ਤੁਹਾਨੂੰ ਵਿਖਾ ਰਹੇ ਹਾਂ ਵੀ ਕਿੱਦਾਂ ਸਾਹਮਣੇ ਟਰਾਲੀਆਂ ਲੱਗੀਆਂ ਬਹੁਤ ਸੋਹਣੇ ਤਰੀਕੇ ਨਾਲ। ਮਤਲਬ ਜਿਹੜਾ ਮੀਡੀਆ ਵਾ ਉਹ ਵੀ ਇਸ ਗੱਲ ਤੋਂ ਪ੍ਰਭਾਵਿਤ ਆ ਕਿ ਵੇਖੋ ਜੀ ਇਹ ਲਗਾਤਾਰ ਅੱਠਾਂ ਜੀ ਇਹ ਇੰਨੇ ਟਾਈਮ ਲੰਬੇ ਟਾਈਮ ਤੋਂ ਇਹ ਵੀਰ ਇੱਥੇ ਬੈਠੇ ਆ, ਅਤੇ ਜਾਬਤੇ 'ਚ ਅਜੇ ਸਾਡੇ ਇੱਥੇ ਲੰਗਰ ਫੜਾਉਂਦੇ ਆ, ਲੰਗਰ ਪਕਾਉਂਦੇ ਸਾਡੇ ਵੀਰ ਟਰਾਲੀਆਂ ਵਾਲੇ, ਅਤੇ ਲਾਗੇ ਸਫਾਈ ਵੀ ਕਰਦੇ ਆ, ਕੋਈ ਗੰਦਗੀ ਨਹੀਂ ਆ। ਵੀਰ ਕਹਿ ਸਕਦੇ ਵੀ ਇੱਥੇ ਲਾਗੇ ਗੰਦ ਪਾਇਆ, ਪੂਰੇ ਜਾਬਤੇ 'ਚ ਸਾਡੇ ਨੌਜਵਾਨ, ਪਰ ਨਾਲ ਇਹ ਵੀ ਧਿਆਨ ਰੱਖਣ ਦੀ ਲੋੜ ਆ ਜਿਹੜੇ ਵਿਦੇਸ਼ਾਂ 'ਚ ਬੈਠੇ ਆਪੋ ਆਪਣੇ ਪਿੰਡਾਂ ਵਾਲਿਆਂ ਨੂੰ ਫੋਨ ਕਰੋ ਕਿ ਜਦੋਂ ਤੁਸੀਂ ਇੱਥੋਂ ਪਿੰਡਾਂ 'ਚੋਂ ਲੈ ਕੇ ਜਾਣਾ ਵਾ ਕੋਸ਼ਿਸ਼ ਕਰੋ ਲਿਆਓ ਜਲ ਪਾਣੀ, ਲੋੜ ਆ ਜ਼ਰੂਰਤ ਆ ਛਕਣ ਦੀ, ਛਕਣਾ ਸਾਰਿਆਂ ਨੇ, ਆਪੋ ਆਪਣੇ ਪਿੰਡਾਂ ਵਾਸਤੇ ਪ੍ਰਬੰਧ ਤੁਸੀਂ ਕਰਨਾ, ਪਰ ਨਾਲ ਕੋਸ਼ਿਸ਼ ਕਰੋ ਲਿਟਰੇਚਰ ਵਾਲੇ ਬੰਨੇ ਉਹਨਾਂ ਨੂੰ ਕਹੋ ਆਪਣੇ ਵਾਸਤੇ ਵਧੀਆ ਲਿਟਰੇਚਰ ਲੈ ਕੇ ਆਓ, ਜਦੋਂ ਤੁਹਾਡੇ ਕੋਲ ਦਿਨੇ ਟਾਈਮ ਹੁੰਦਾ ਉਹ ਪੜ੍ਹਨ ਲਈ, ਸਾਡੇ ਕੋਲ ਜਿੰਨਾ ਸਮਾਂ ਹੁੰਦਾ ਸੀ ਨੌਜਵਾਨ ਨੂੰ ਵੇਖਦੇ ਜਾ ਕੇ ਭਾਈ ਟਰਾਲੀ 'ਚ ਬੈਠੇ ਜੇ ਅੱਧਾ ਪੌਣਾ ਘੰਟਾ ਦਿਨੇ ਆਪਣੀ ਕਿਤਾਬ ਪੜ੍ਹੋ, ਕੋਈ ਕੁਛ ਸਟੱਡੀ ਕਰੋ, ਕੁਝ ਪੜ੍ਹਨ ਦੀ ਕੋਸ਼ਿਸ਼ ਕਰੋ, ਇੱਥੋਂ ਆਪਣੀ ਸਿੱਖ ਕੌਮ ਦਾ ਇਤਿਹਾਸ ਪੜ੍ਹ ਕੇ ਜਾਓ, ਇੱਥੋਂ ਕੁਝ ਪਤਾ ਲੱਗੇ ਸਾਡੇ ਨਾਲ ਕਿਹੜੇ ਕਿਹੜੇ ਧੱਕੇ ਹੋਏ ਆ, ਸਾਨੂੰ ਕਿੱਦਾਂ ਸਰਕਾਰਾਂ ਦਬਾਉਣਾ ਚਾਹੁੰਦੀਆਂ ਸੀ, ਅਸੀਂ ਸਾਡਾ ਵਾ ਕਦੀ ਰਾਜ ਸੀ, ਕਦੀ ਪੰਜਾਬ ਇੱਕ ਆਪਣਾ ਦੇਸ਼ ਸੀ, ਕਦੀ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਨੇ ਸਾਨੂੰ ਰਾਜ ਕਰਨਾ ਸਿਖਾਇਆ ਸੀ, ਪਰ ਗੱਲ ਫਿਰ ਉੱਥੇ ਆਣ ਕੇ ਡਿੱਬੜਦੀ ਆ ਕਿ ਜੇ ਅਸੀਂ ਕੁਝ ਸਿੱਖਾਂਗੇ ਤਾਂ ਹੀ ਜਾ ਕੇ ਗੱਲ ਬਣੇਗੀ। ਤੋ ਮੇਰੀ ਹੱਥ ਜੋੜ ਕੇ ਬੇਨਤੀ ਆ ਅਫਵਾਹਾਂ ਤੋਂ ਬਚਣਾ, ਤਾਂ ਤੁਹਾਡੇ ਨਾਲ ਮੇਰਾ ਲਾਈਵ ਹੋਣ ਦਾ ਮਕਸਦ ਸਿਰਫ ਇੰਨਾ ਸੀ, ਕਿਉਂਕਿ ਇਸ ਵੇਲੇ ਥੋੜ੍ਹੀ ਜਿਹੀ ਨੈੱਟ ਦੀ ਸਪੀਡ ਤੇਜ਼ ਹੁੰਦੀ ਆ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ, ਦਿਨ ਵੇਲੇ ਤਾਂ ਨੈੱਟ ਦੀ ਸੰਘੀ ਨੱਪ ਦਿੰਦੇ ਹੋ, ਦਿਨ ਵੇਲੇ ਨੈੱਟ ਦੀ ਸੰਘੀ ਨੱਪ ਦਿੰਦੇ ਹੋ। ਵੇਖੋ ਜੇ ਉਹ ਸੱਚੇ, ਉਹਨਾਂ ਨੂੰ ਪਤਾ ਵੀ ਜੇ ਵੀ ਇੱਥੋਂ ਦੀ ਸਾਰੀ ਕਵਰੇਜ ਵਾ ਇਹਨਾਂ ਲੋਕਲ ਮੋਬਾਈਲਾਂ 'ਤੇ ਲੋਕਾਂ ਤੱਕ ਪਹੁੰਚਾ ਦੇਣੀ ਆ, ਇਸ ਕਰਕੇ ਨੈੱਟ ਨੂੰ ਬਿਲਕੁਲ ਇੱਥੇ ਕੁੰਡਲੀ ਬਾਰਡਰ 'ਤੇ ਉਹਨਾਂ ਨੇ ਲਗ ਨੈੱਟ ਜਿਹੜਾ ਬਿਲਕੁਲ ਡਾਊਨ ਕੀਤਾ ਹੋਇਆ ਵੀ ਤਾਂ ਕਰਕੇ ਇਹ ਨੈੱਟ ਚੱਲੇ ਨਾ ਅਤੇ ਇਹ ਆਪਣੀ ਖਬਰ ਜਿਹੜੀ ਆ ਦੂਜਿਆਂ ਲੋਕਾਂ ਤੱਕ ਨਾ ਪਹੁੰਚਾ ਸਕਣ। ਤੋ ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਵਾ ਕਿ ਆਪਾਂ ਸੰਭਲ ਕੇ
ਕਿੱਦਾਂ ਸਾਡੇ ਵੀਰ ਕੋਈ ਗੱਡੀ ਦੀ ਡਿੱਗੀ ਸੁੱਤਾ ਹੈ, ਕੋਈ ਟਰਾਲੀ ਦੇ ਥੱਲੇ ਉਹਨੇ ਕੰਬਲ ਵਸਾਇਆ, ਇਹ ਆਪਾਂ ਕਸ਼ਟ ਸਹਿ ਲਾਂਗੇ ਥੋੜ੍ਹਾ ਟਾਈਮ, ਕੋਈ ਗੱਲ ਨਹੀਂ। ਸਾਰੀ ਜ਼ਿੰਦਗੀ ਆਪਾਂ ਆਪਣੇ ਘਰਾਂ ਦੇ ਵਿੱਚ ਬੈੱਡਾਂ 'ਤੇ ਸੋਣਾ ਵਾ, ਅਤੇ ਆਪਣੇ ਵਧੀਆ ਪਕਵਾਨ ਆਪਣੇ ਘਰਾਂ 'ਚ ਆਪਾਂ ਖਾਣੇ ਹਾਂ। ਪਰ ਜੇ ਇਹ ਜੰਗ ਵਾ, ਇਹ ਹੁਣ ਇਹ ਸਬਰ ਦੀ ਜੰਗ ਵਾ, ਸਬਰ ਦੀ ਜੰਗ ਵਾ, ਤਾਂ ਹੀ ਜਾ ਕੇ ਸਬਰ 'ਚ ਰਹਿ ਕੇ ਅਸੀਂ ਜ਼ਬਰ ਦਾ ਮੁਕਾਬਲਾ ਕਰਨਾ ਵਾ। ਤੋ ਵੀਰੋ ਹੱਥ ਜੋੜ ਕੇ ਬੇਨਤੀ, ਖਾਸ ਕਰਕੇ ਜਿਹੜੇ ਵਿਦੇਸ਼ਾਂ 'ਚ ਵੀਰ ਬੈਠੇ ਆ, ਬਹੁਤ ਸਹਿਯੋਗ ਦਿੱਤਾ ਉਹਨਾਂ ਵੀਰਾਂ ਨੇ, ਇਹ 'ਚ ਕੋਈ ਸ਼ੱਕ ਨਹੀਂ ਆ, ਬਹੁਤ ਜ਼ਿਆਦਾ। ਬਹੁਤ ਨੌਜਵਾਨ ਆ ਜਿਹੜੇ ਬਾਹਰ ਬੈਠੇ ਆ, ਜਿਹੜੇ ਸਟੂਡੈਂਟ ਵੀਜ਼ੇ 'ਤੇ ਵੀ ਗਏ, ਉਹ ਕਹਿੰਦੇ ਸਾਡੀ ਬੈਠੇ ਇੱਥੇ ਆ ਪਰ ਰੂਹ ਸਾਡੀ ਇੱਥੇ ਆ। ਅਸੀਂ ਉੱਤਰ ਦੇ ਕਈ ਭੈਣਾਂ ਸਾਡੀਆਂ ਇੱਥੇ ਮੋਰਚੇ 'ਚ ਆਣ ਕੇ ਸੇਵਾਵਾਂ ਕਰਦੀਆਂ ਵਾ, ਇੱਥੇ ਇੱਥੇ ਡਾਕਟਰ ਵੀਰ ਵਾ ਕੋਈ ਭੈਣਾਂ ਵਾ ਇੱਥੇ ਉਹ ਦਿੱਲੀ ਤੋਂ, ਉਹ ਸਾਰੀ ਦਿਹਾੜੀ ਆਣ ਕੇ, ਕੱਲ੍ਹ ਇੱਕ ਭੈਣ ਆਈ ਉਹ ਡਾਕਟਰ ਸੀ ਅਤੇ ਉਹ ਕਹਿੰਦੀ ਜੀ ਮੈਂ ਇੱਥੇ ਨਾਲ ਤੁਹਾਡੇ ਹੈਲਪ ਕਰਾਉਣਾ ਚਾਹੁੰਦੀ, ਸਾਰੀ ਦਿਹਾੜੀ ਉਹਨੇ ਇੱਥੇ ਮੈਡੀਸਨ ਦੀ ਨਾਲ ਸੇਵਾ ਕੀਤੀ। ਇਹ ਜਜ਼ਬਾ ਪੈਦਾ ਹੋ ਰਿਹਾ ਵੀ ਇਹ ਕਿੱਡੀ ਵਧੀਆ ਕੌਮ ਆ ਭਾਈ। ਦੇਖੋ ਇਹ ਇੱਕ ਲੋਕਾਂ 'ਚ ਮੈਸੇਜ ਜਾ ਰਿਹਾ ਵੀ ਆਹ ਸਿੱਖ ਕੌਮ, ਗੁੱਡ ਮੈਸੇਜ ਆ ਰਿਹਾ, ਅਤੇ ਇਹ ਗੁੱਡ ਮੈਸੇਜ ਜਾਵੇ, ਚੰਗਾ ਮੈਸੇਜ ਆਵੇ ਲੋਕਾਂ 'ਚ ਵੀ ਭਾਈ ਸਿੱਖ ਕੌਮ ਇੱਦਾਂ ਦੀ ਕੌਮ ਆ। ਤੋ ਮੇਰੀ ਹੱਥ ਜੋੜ ਕੇ ਰਿਕੁਐਸਟ ਆ ਸਾਰਿਆਂ ਦੇ ਅੱਗੇ ਕਿ ਜਿਹੜੇ ਹੁਣ ਆਪਾਂ ਅੱਗੇ ਪ੍ਰੋਗਰਾਮ ਲਿਖਣੇ ਆ ਉਹਦੇ ਵਾਸਤੇ, ਵੇਖੋ ਕਰਨਾ ਸਾਰਾ ਕਿਸਾਨ ਜਥੇਬੰਦੀਆਂ ਨੇ, ਵੇਖੋ ਵਿਚਾਰਧਾਰਕ ਮਤਭੇਦ ਹੋਣਗੇ, ਮੰਨ ਲਓ ਜਿਹੜੀ ਗੁਰਮਤ ਦੀ ਗੱਲ ਕਰਨ ਵਾਲੇ ਉਹਨਾਂ ਦੇ ਨਾਲ ਕਾਮਰੇਡਾਂ ਦੀ ਕਦੀ ਵਿਚਾਰਧਾਰਾ ਦਾ ਟਕਰਾਅ ਰਹਿਣਾ, ਪਰ ਇਹ ਮੁੱਦਾ ਸਾਡਾ ਸਾਂਝਾ। ਇੱਥੇ ਆਪਾਂ ਇਹ ਲੜਾਈ ਨਹੀਂ ਪਾਉਣੀ ਵੀ ਉਹ ਕਾਮਰੇਡ ਹੈ ਮੈਂ ਗੁਰਮਤ ਨੂੰ ਮੰਨਦਾ, ਉਹ ਫਤਿਹ ਨੂੰ ਨਹੀਂ ਬੁਲਾਉਂਦੇ ਮੈਂ ਫਤਿਹ ਬੁਲਾਉਣਾ, ਇਹ ਗੱਲਾਂ ਬਹੁਤ ਛੋਟੀਆਂ ਪਿੱਛੇ ਆ। ਜੇ 31 ਜਥੇਬੰਦੀਆਂ ਦੇ ਆਪਸ ਵਿੱਚ ਵਿਚਾਰਧਾਰਾ ਨਹੀਂ ਰਲਦੀ ਪਰ ਫਿਰ ਵੀ ਉਹ ਇਕੱਠੀਆਂ ਹੋ ਕੇ ਬੈਠੀਆਂ ਵੀ ਭਾਈ ਅਸੀਂ ਇੱਥੇ ਇੱਕ ਮੁੱਦੇ 'ਤੇ ਉਹ ਵਾਰ ਵਾਰ ਬਿਆਨ ਦੇ ਰਹੇ ਆ ਕਿ ਭਾਈ ਆਪਾਂ ਇਕੱਠੇ ਹੋ ਕੇ ਜੰਗ ਲੜਨੀ ਆ। ਤੋ ਮੇਰੀ ਹੱਥ ਜੋੜ ਕੇ ਬੇਨਤੀ ਆ ਜਿਹੜੇ ਪਾਸੇ ਬੈਠੇ ਆ ਨਾ ਉਹ ਫੇਸਬੁੱਕੀ ਜਿਹੜੇ ਵਿਦਵਾਨ ਆ ਮੇਰੀ, ਉਹਨਾਂ ਨੂੰ ਖਾਸ ਕਰਕੇ ਰਿਕੁਐਸਟ ਆ ਵੀ ਜਿਹੜੇ ਫੇਸਬੁੱਕੀ ਵਿਦਵਾਨ ਉਹ ਐਵੇਂ ਨਾ ਘਰਾਂ 'ਚ ਬੀਤੇ ਪੋਸਟਾਂ ਪਾਈ ਜਾਓ। ਕਈ ਐਸੇ ਬੰਦੇ ਜਿਹੜੇ ਘਰਾਂ 'ਚ ਰਜਾਈ 'ਚ ਬੈਠੇ ਆ ਅਤੇ ਨਾਲੇ ਮੂੰਗਫਲੀ 'ਚ ਵੀ ਜਾਂਦੇ ਆ, ਗੱਚ ਖਾਈ ਜਾਂਦੇ ਆ ਅਤੇ ਘਰ ਬੈਠੇ ਪੋਸਟ ਇੱਦਾਂ ਪਾਉਂਦੇ ਵੀ ਜਿਵੇਂ ਮਤਲਬ ਇੱਥੇ ਆਹ ਹੋ ਗਿਆ ਜੀ, ਇੱਥੇ ਅੱਜ ਇੱਦਾਂ ਹੋ ਗਿਆ ਜੀ, ਇੱਥੇ ਇੱਦਾਂ, ਕੱਖ ਨਹੀਂ ਹੋਇਆ, ਘਬਰਾਉਣ ਦੀ ਲੋੜ ਨਹੀਂ ਹੈ, ਜਿਹਨੂੰ ਹੋਏਗਾ ਸਾਰਾ ਕੁਝ ਪਤਾ ਲੱਗ ਜਾਣਾ। ਪਰ ਐਵੇਂ ਗੱਲ ਨੂੰ ਵਧਾ ਚੜ੍ਹਾ ਕੇ ਪੇਸ਼ ਕਰਨ ਦੀ ਲੋੜ ਨਹੀਂ। ਅਜੇ ਤੱਕ ਪੂਰਾ ਜਾਪਤੇ 'ਚ ਕੰਮ ਚੱਲਣ ਰਿਹਾ, ਪੂਰੇ ਸੰਜਮ ਨਾਲ ਕੰਮ ਚੱਲਣ ਰਿਹਾ ਅਤੇ ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਗੁਰੂ ਕਿਰਪਾ ਕਰੇ, ਅਰਦਾਸ ਕਰੋ ਸਾਰੇ ਵੀ ਮਹਾਰਾਜ ਚੰਗੀ ਵਿਚਾਰ, ਚੰਗੀ ਖਬਰ, ਚੰਗੀ ਖਬਰ ਆਵੇ ਅਤੇ ਜਿਸ ਮਕਸਦ ਲਈ ਆਪਾਂ ਸਾਰੇ ਇੱਥੇ ਬੈਠੇ ਹਾਂ ਜਾਂ ਇਸ ਜਿਸ ਮਕਸਦ ਲਈ ਸਾਡੇ ਵੀਰ ਭੈਣ ਭਰਾ ਆ ਰਹੇ ਆ, ਵਾਰੀਆਂ ਵਧੀਆਂ ਕਈਆਂ ਪਿੰਡਾਂ ਨੇ, ਕੋਸ਼ਿਸ਼ ਕਰੋ ਆਪੋ ਆਪਣੇ ਪਿੰਡਾਂ ਦੀਆਂ ਵਾਰੀਆਂ ਬਣਾ ਲਓ ਕਿ ਇਹ ਨਹੀਂ ਵੀ ਇੱਕ ਦਿਨ 'ਤੇ ਇੱਥੇ ਬਹੁਤ ਜ਼ਿਆਦਾ ਇਕੱਠ ਹੋ ਗਿਆ, ਦੂਜੇ ਦਿਨ 'ਤੇ ਕੋਈ ਵੀ ਨਾ ਹੋਵੇ, ਨਹੀਂ ਅਜੇ ਤੱਕ ਤਾਂ ਬਹੁਤ ਵਧੀਆ 26 ਤੋਂ ਲੈ ਕੇ ਬਹੁਤ ਵਧੀਆ ਇੱਥੇ ਚੱਲ ਰਿਹਾ ਸੰਗਤ ਦੀ ਆਵਾਜਾਈ ਆ, ਕੋਈ ਆ ਰਿਹਾ ਕੋਈ ਜਾ ਰਿਹਾ, ਕਈ ਇੱਥੇ ਪੱਕੇ ਬੈਠੇ ਨੇ ਅਤੇ ਬਸ ਆਹ ਧਿਆਨ ਦੇਣ ਦੀ ਲੋੜ ਆ, ਹੌਂਸਲਾ ਛੱਡਣ ਦੀ ਲੋੜ ਨਹੀਂ ਆ, ਸਾਨੂੰ ਪੂਰਾ ਜਾਬਤੇ 'ਚ ਰਹਿ ਕੇ ਬੜੇ ਸੰਜਮ ਦੇ ਨਾਲ, ਕਿਉਂਕਿ ਹਰ ਇੱਕ ਕੱਲ੍ਹ ਵੀ ਮੈਂ ਜਦੋਂ ਅਸੀਂ ਸਟੇਜ 'ਤੇ ਇੱਥੇ ਪਰਸੋਂ ਗੱਲ ਬੋਲੀ ਸੀ ਕਿ ਅਸੀਂ ਉਹ ਹਥਿਆਰਾਂ ਨਾਲ ਲੜਨ ਵਾਸਤੇ ਥੋੜ੍ਹਾ ਆਏ ਹਾਂ ਇੱਥੇ, ਨਹੀਂ ਅਸੀਂ ਇੱਥੇ ਜਿਹੜੀ ਆਪਣੇ ਹੱਕਾਂ ਦੀ ਗੱਲ ਕਰਨ ਵਾਸਤੇ ਆਏ ਹਾਂ ਅਤੇ ਬੜੇ ਸੰਜਮ 'ਚ ਰਹਿ ਕੇ ਅਸੀਂ ਗੱਲ ਕਰਨੀ ਆ। ਜਿਹੜੇ ਇੱਥੇ ਨੰਗੀਆਂ ਤਲਵਾਰਾਂ ਲੈ ਕੇ ਵੀ ਲਹਿਰਾਉਂਦੇ ਉਹਨਾਂ ਨੂੰ ਵੀ ਰੋਕੀਦਾ ਕਿ ਤੁਹਾਡੀ ਇਹ ਖਬਰ ਮਿੰਟੋ ਮਿੰਟੀ ਮੀਡੀਆ ਨੇ ਚੱਕ ਲੈਣੀ ਆ, ਫਿਰ ਉਹਨਾਂ ਨੇ ਪੇਸ਼ ਕਰ ਦੇਣਾ। ਤੁਹਾਨੂੰ ਪਤਾ ਪਿੱਛੇ ਜਦੋਂ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਇਹ ਤਾਂ ਖਾਲਿਸਤਾਨੀਆਂ ਦਾ ਇਕੱਠ ਆ ਜੀ, ਇਹ ਤਾਂ ਖਾਲਿਸਤਾਨੀ ਆ, ਤੋ ਰਾਜਸਥਾਨ ਦੇ ਉਸ ਵੀਰ ਨੇ ਗਿਆ ਸੀ ਵੀ ਜੇ ਤਾਂ ਕਿਸਾਨ ਆਪਣਾ ਅੰਗ ਮੰਗਦੇ ਆ, ਜੇ ਤੁਸੀਂ ਇਹਨਾਂ ਨੂੰ ਖਾਲਿਸਤਾਨੀ ਕਹਿੰਦੇ ਫਿਰ ਮੈਂ ਵੀ ਖਾਲਿਸਤਾਨੀ। ਤੋ ਇਹ ਗੱਲਾਂ ਬਦਨਾਮ ਕੀਤੀਆਂ ਜਾ ਰਹੀਆਂ ਨੇ ਵੀ ਇੱਥੇ ਪੰਜਾਬੀ ਆਪਣਾ ਹੱਕ ਮੰਗਣ ਵਾਸਤੇ ਆਏ ਆ ਅਤੇ ਭਾਈ ਸਾਨੂੰ ਸਾਡਾ ਹੱਕ ਚਾਹੀਦਾ। ਜਿਹੜੇ ਜਿਹੜੇ ਪੰਜਾਬ ਨਾਲ ਪਹਿਲਾਂ ਵੀ ਧੱਕੇ ਹੋਏ ਆ, ਚਾਹੇ ਉਹ ਪਾਣੀਆਂ ਦੇ ਮਸਲੇ 'ਚ ਆ, ਤੁਸੀਂ ਵੇਖੋ, ਚਾਹੇ ਉਹ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ ਜਾ ਰਹੀ ਆ ਕਿ ਜੇ ਬਾਕੀ ਸਟੇਟਾਂ ਵਿੱਚ ਵੇਖੋ ਇਹ ਬਹੁਤ ਕੁਝ ਹੋਇਆ। ਜੇ ਅੱਜ ਆਪਾਂ ਜਾਗੇ ਹਾਂ ਤਾਂ ਜਦੋਂ ਜਾਗੀ ਉਦੋਂ ਸਵੇਰਾ, ਜਿਵੇਂ ਬਣਦਾ ਬੜਾ ਪਿਆਰਾ ਵਾਕ ਹੈ ਨਾ ਵੀ ਕਿਆ ਤੂੰ ਸੋਇਆ ਜਾਗ ਜਾਣਾ ਤੈਂ ਜੀਵਨ ਜਗ ਸੱਚ ਕਰ ਜਾਣਾ, ਬਾਣੀ 'ਚ ਬਾਰ ਬਾਰ ਸਾਨੂੰ ਜਗਾਉਣ ਦੀ ਗੱਲ ਕੀਤੀ ਆ। ਵੇਖੋ ਸਰੀਰ ਦਾ ਜਾਗਣਾ, ਸਵੇਰੇ ਬੰਦਾ 4 ਵਜੇ ਉੱਠਿਆ, 5 ਵਜੇ ਉੱਠਿਆ, 3 ਵਜੇ ਉੱਠਿਆ, ਬੜਾ ਮਨ ਆ ਨਾ, ਮਨ ਨੂੰ ਜਗਾਉਣਾ ਬਹੁਤ ਜ਼ਰੂਰੀ ਆ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤੂ ਆਪਣੀ ਲਹਿ, ਇਸ ਸਰੀਰ ਰੂਪੀ ਘਰ 'ਚ ਜੇ ਕੋਈ ਜਾਗਦਾ ਰਹੂਗਾ ਤਾਂ ਉਹ ਹੀ ਆਪਣਾ ਵਿਰਸਾ ਬਚਾ ਸਕੂਗਾ। ਇੱਦਾਂ ਹੀ ਜਿੱਥੇ ਮਨ ਦੇ ਜਾਗਣ ਦੀ ਗੱਲ ਆ, ਜਦੋਂ ਸਾਡਾ ਮਨ ਜਾਗੂਗਾ ਤਾਂ ਹੀ ਅਸੀਂ ਆਪਣੇ ਹੱਕਾਂ ਪ੍ਰਤੀ ਜਿਹੜੇ ਆ ਸੁਚੇਤ ਹੋ ਸਕਦੇ ਹਾਂ। ਤੋ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਦੇ ਅੱਗੇ ਜਿੰਨੇ ਵੀ ਆਪਾਂ ਤੁਸੀਂ ਸੁਣ ਰਹੇ ਜੇ, ਪੂਰਾ ਜਾਬਤੇ 'ਚ ਰਹਿਣ ਦੀ ਲੋੜ ਆ। ਵਿਦੇਸ਼ਾਂ 'ਚ ਬੈਠੇ ਵੀਰ ਆਪੋ ਆਪਣੇ ਪਿੰਡਾਂ ਨਾਲ ਸੰਪਰਕ ਕਰੋ, ਕੋਸ਼ਿਸ਼ ਕਰੋ ਜਿਹੜੀ ਚੀਜ਼ ਦੀ ਇੱਥੇ ਜ਼ਰੂਰਤ ਆ ਵੱਧ ਤੋਂ ਵੱਧ ਲਿਟਰੇਚਰ ਆਪੋ ਆਪਣੇ ਇਲਾਕਿਆਂ 'ਚੋਂ ਵੱਧ ਤੋਂ ਵੱਧ ਲੈ ਕੇ ਆਓ ਅਤੇ ਆਹ ਵੰਡੋ ਆਪੋ ਆਪਣੀਆਂ ਟਰਾਲੀਆਂ 'ਚ ਪਾਈ ਕੇ ਵੱਧ ਤੋਂ ਵੱਧ ਕਿਤਾਬਾਂ ਪੜ੍ਹੀਆਂ ਜਾਣ, ਆਪਣੇ ਅੰਦਰ ਕੋਈ ਚੰਗੀ ਵਿਚਾਰ ਜਾਵੇ, ਅਸੀਂ ਚੰਗਾ ਸੁਣੀਏ, ਚੰਗਾ ਪੜ੍ਹੀਏ, ਤਾਂ ਕਿ ਸਾਡੇ ਮਨ ਦੀ ਘਾੜਤ ਘੜੀ ਜਾਵੇ ਅਤੇ ਸਾਨੂੰ ਆਪਣੇ ਹੱਕਾਂ ਪ੍ਰਤੀ ਪਤਾ ਲੱਗੇ ਕਿੱਥੇ ਕਿੱਥੇ ਸਾਡੇ ਨਾਲ ਲੁੱਟ ਹੋਈ ਆ। ਸਾਰਿਆਂ ਦਾ ਧੰਨਵਾਦ, ਕੋਸ਼ਿਸ਼ ਕਰਾਂਗੇ ਰੋਜ਼ ਸ਼ਾਮਾਂ ਨੂੰ ਤੁਹਾਡੇ ਨਾਲ ਇਸ ਵੇਲੇ ਆਪਾਂ ਕੁਝ ਨਾ
ਸਾਰਾ ਕੁਝ ਵਿਚਾਰਾਂ ਤੁਹਾਡੇ ਨਾਲ ਸਾਂਝ ਕਰ ਸਕੀਏ। ਜਿੱਦਣ ਨਾ ਹੋਇਆ ਜਾ ਸਕਿਆ ਸਮਝ ਲੈਣਾ ਇੰਟਰਨੈਟ ਦੀ ਪ੍ਰੋਬਲਮ ਹੈ। ਅੱਜ ਥੋੜ੍ਹੀ ਜਿਹੀ ਸਪੀਡ ਠੀਕ ਸੀ ਅਤੇ ਤੁਹਾਡੇ ਨਾਲ ਵਿਚਾਰਾਂ ਦੀ ਅਸੀਂ ਸਾਂਝ ਪਾ ਲਈ ਆ। ਬਸ ਘਬਰਾਉਣ ਦੀ ਲੋੜ ਨਹੀਂ ਆ, ਤਗੜੇ ਹੋਣ ਦੀ ਲੋੜ ਆ। ਐਵੇਂ ਸੋਸ਼ਲ ਮੀਡੀਆ 'ਤੇ ਪੋਸਟਾਂ ਪਾ ਕੇ ਉਹਨੂੰ ਐਵੇਂ ਘੁਮਾਈ ਜਾਣਾ ਜੀ ਉੱਥੇ ਆਹ ਹੋ ਗਿਆ ਜੀ, ਉੱਥੇ ਇੱਦਾਂ ਹੋ ਗਿਆ, ਉੱਥੇ CRP ਲੱਗ ਗਈ ਜੀ, ਉੱਥੇ ਮਿਲਟਰੀ ਲੱਗ ਗਿਆ, ਕੱਖ ਨਹੀਂ ਹੁੰਦਾ। ਉੱਥੇ ਕੋਈ ਗੋਲੀਆਂ ਦਾ ਭੁੰਨ ਨਹੀਂ ਦੇਣ ਲੱਗੇ, ਕੱਖ ਨਹੀਂ, ਬੈਠੇ ਆ ਇੱਥੇ। ਕੋਈ ਦਿਨ ਘਰੋਂ ਆ ਹੀ ਗਏ ਆ, ਜਦੋਂ ਤੁਹਾਡੇ ਬੈਠਿਆਂ 'ਤੇ ਕੁਝ ਮਾਰ ਵੀ ਦੇਣਗੇ ਤਾਂ ਕੋਈ ਫਰਕ ਨਹੀਂ ਪੈਂਦਾ। ਇੱਥੇ ਮਰਨਾ ਐਕਸੀਡੈਂਟ 'ਚ ਰੋਜ਼ ਲੋਕ ਮਰਦੇ ਆ, ਕੁਝ ਨਹੀਂ ਹੁੰਦਾ ਇੱਦਾਂ, ਨਾ ਕੁਝ ਹੋਣ ਲੱਗਾ ਵਾ। ਉਹ ਸਿਰਫ ਤੁਹਾਨੂੰ ਪਰਖ ਰਹੇ ਆ ਕਿ ਆਪਾਂ ਪਰਖ ਦੀ ਘੜੀ 'ਚੋਂ ਸਫਲ ਹੋ ਕੇ ਪਾਸ ਹੋਣਾ ਵਾ। ਗੁਰੂ ਕਿਰਪਾ ਕਰੇ ਸਾਰਿਆਂ ਦਾ। ਧੰਨਵਾਦ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।